ਯਾਰ ਕੋਈ ਹੋਰ ਨਹੀਂ ਬਣਾਉਣਾ ਦੂਜਾ ਕੋਈ ਨਹੀਂ ਬਣਾਉਣਾ ਹੈ ਅੱਜ ਕੱਲ ਦੇ ਦੌਰ ਦੇ ਵਿੱਚ ਤੇ ਵੈਸੇ ਵੀ ਨਹੀਂ ਬਣਾਉਣਾ ਚਾਹੀਦਾ ਔਰ ਇੱਕੋ ਦੇ ਨਾਲ ਹੀ ਬੰਦਾ ਜਿਹੜਾ ਨਾ ਉਹ ਗੁਜ਼ਾਰਾ ਕਰ ਲੈ ਤੇ ਬਹੁ ਬਹੁ ਹੈ ਬਹੁ ਵਧੀਆ ਸੱਚੀ ਮੁੱਚੀ ਹਰ ਸ਼ਾਇਦ ਤੇ ਮਹਿੰਗੀ ਹੈ ਮੈਂ ਕਿ ਜੀ ਇੰਨਾ ਖੁਸ਼ ਕਿ ਤਰ੍ਹਾਂ ਪੈਟਰੋਲ ਦੀ ਕੀਮਤ ਥੱਲੇ ਕਰਕੇ ਫਿਰ ਉਸ ਤੋਂ ਬਾਅਦ ਇੱਕਦਮ ਵਧਾ ਕੇ ਕਿਆ ਹੀ ਬਾਤਾਂ ਨੇ ਇਹਨੂੰ ਕਹੀ ਤਾਂ ਸਟ੍ਰੈਟਜੀ ਸਾਡੇ ਵਰਗੇ ਸਾਡੇ ਲੋਕਾਂ ਨੂੰ ਸਮਝਣੀ ਆਉਂਦੀ ਅਫਜ਼ਲ ਕੋਲੋਂ ਪੁੱਛੋ ਜਿਹੜਾ ਸੌੜ ਹੈ ਨਾ ਦ ਸੌੜ ਹੀ ਕੈਨ ਡੈਫੀਨੇਟਲੀ ਟੈਲ ਯੂ ਨੋ ਬੈਟਰ ਕਿ ਸਾੜ ਕਿਸ ਤਰ੍ਹਾਂ ਫਕੀਦਾ ਹੈ वैसे एक्चुअली एक टॉपिक भी हो सकता है हाउ टू स्पिट आउट द सार किस तरह मतलब अपना गुस्सा अपना सार जड़ा ना किसी चीज के बारे में किसी जे तुहानू कोई प्रॉब्लम है तो किस तरह उन्हें फकना है किस तरह उन्हें कढ़ना है दिमाग दे विच किस तरह उन्हें वाइप आउट करना है इट इज ऑल्सो एन आर्ट ठीक है कुछ लोग जड़े ने वो शोर नो गुल करके करते ने कुछ लोग की चीजा तोड़ के करते ने ठीक है कुछ नु जड़ा है कि उन्हें कहते ने एवं गुस्सा आई रखता है आ जाता है हर एक चीज के उत्ते कुछ रोटी खाना छड़ देंगे ने कुछ बहुत ही खाना शुरू कर देंगे इसी को तो कहते हैं वेल जनाब मुतंजन दे विच आपां चला रहे एक होर गाना और ए गाना जनाब सुनो और फिर असी वापस आवांगे फिर इत्थों गल नूं अगे वधावांगे जाना किधरे ना सुनते रहो मस्त एफएम 103 गड्डी तू मंगा दे ते तेल अजकल कोई होर ही पवाऊ ते चंगा बिकॉज आपे ते अफोर्ड करना बहु बहु मुश्किल होंदा जा रहा है जिन्हां दे कोल कोई ऐसा टोला है जिहड़ा तेल पवा दे या कोई पेट्रोल पंप ते लग्गिया टोला ते वेरी वेरी बेनीफिशियल नाउअडेज सच्ची मुच्ची मैं कल आखिया सी ना कि अजकल लोकी बड़े प्रोफेशनल हो गए ने पहले तो लोग सियाने सन और रिश्ते बना के संभाल दे सन फिर उस तो बाद लोकी जड़े ने ओ प्रैक्टिकल हो गए जिथे फायदा हुंदा उथे तालुक बनाई दा हुण भी प्रोफेशनल ने जनाब फायदा वेख के तालुक बनांदे ने जे मैं तेरे कोल रहा ते मैं राजी रहनी हां
Once again, welcome back. You tune into Mastiff 103. This is Mutanjan, and my name is Hina. And with me, definitely, will be Afzal Sahib within a few minutes. Inshallah, he's going to join us. Right now, we are on air in Lahore, Karachi, Faisalabad, Multan, Meri Jaan, Pakistan, where jahan jahan log sun rahe hain hawa ke dosh par. Salamat rahiye, khush rahiye. Aur aaj to main keh sakti hoon, mausam ko zaroor enjoy kijiye. जरूर करें बट विद प्रिकॉशनरी मेजर्स. अगेन आई हैव टू से दिस. अभी थोड़ी देर में हम फेसबुक लाइव पे जब आएंगे तो डेफिनेटली पीपल आर गोना आस्क मी कि है ना, व्हाई आर यू नॉट वेयरिंग मास्क राइट नाउ. मैंने अभी उतार के साइट पे इसलिए रखा है बिकॉज आई एम ऑल अलोन इन माई स्टूडियोज राइट नाउ. और मैंने आते ही इसको पहले डिसइनफेक्ट करना होता है और फिर मैं प्रोग्राम शुरू करती हूँ. मैं बहुत वहमी हूँ इस मामले में, सच्ची मुच्ची. कुछ लोग तो यहाँ पर बहुत तंग भी आ जाते हैं मेरी ऐसी हरकत से. मैडम बस कर दे, मैडम ये कुछ नहीं होता. पर क्या करे, मैडम खुश नहीं होती तब तक जब तक सफाई नहीं होता. निस्फ़ मान है, बहुत बहुत जरूरी हो गया. और जब भी छिड़काव किया जाता है ना, तो मैं आज आपको बताऊंगी. आज थोड़ी देर में जब गुरु यहाँ पर आएंगे असल साहिर साहब, और जब उनको छिड़काव होगा तो फिर मैं आपको फेशियल एक्सप्रेशन थोड़ी देर में दिखाऊंगी उनके, वो एक्सप्रेशन जो कि आप लोग बहुत इंजॉय करेंगे. जिंदगी इसी का नाम है. किसी ने कहा था जिंदगी जिंदा दिली का नाम है, मुर्दा दिल के खाक जिया करते हैं. So ladies and gentlemen, coming away is Jennifer Lopez. Enjoy this lovely number. आज मैं तंजन से थोड़ा अंग्रेजी तड़का भी ला लीजिए. Took a shot with a bad boy from the block. Picked my lover from the start. Mr. Wrong, he plays his part. Back to the beginning, now round two. Try my luck with something new. Dance until we said I do. My luck is bad, no more us two. No me and you. Is it too much to ask? Or a real love? Something that once again, I'm lonely number four. You sing to me, but I'm not sure. So worn out, but loved you so. Made me wanna try once more, and I couldn't say no. Is it too much to ask, or a real love? Something that I lack. I'm
That was Jennifer. I hope so that you like the song. Well, जनाब इंतजार की घड़ियां खत्म होने वाली हैं और अब से चंद ही पलों में अभी दरवाजा ओपन होगा और फूलों का जो है वो मैं गुलदस्ता पेश करते हुए चन की था गुजारी आए रात में मंडा जी दलीला ते रात में चन की था गुजारी बंद है ऐसा खुश होने की जरूरत नहीं तेरा मुंह भी आ रहा है मेरा भी आ रहा है इसे हाथ से अदा अदा दुर्द फॉर द मूज दोस्त इट्स 8:45 फ्रॉम द डायल बस देयर इज सो मेनी बखेड़ास इन माय लाइफ यू नो ओह माय गॉड Oh my God! What kind of bakheras? Oh, there's so many bakheras. You don't know, but what is the problems of, family and situation? Good. It's coming out. What is coming out? Nonsense. My English is actually coming out. Ah, very good. Spit it out. Very good. Very good. बहुत अच्छा दूध. बिलबो दिद गया दीदिया शावा मेन बदिया चंग लगदिया मतलब जेडी भी बंदा कहते मैं दिग बहुत धर्म करके निके आने जेरा भी देखता नहीं जल्द कोई किसी देखता ना मेन बहुत तंगा लगता कतने मैं काफी देर भी इंतजार कर रही तुम्हें बहुत धंधा धंधा दीता बहुत धंधा दीता मैं हमेशा तदा ही करनी तू हूं बदी हो जा आज नहीं मेरा दिल तार आज मेरा दिल भी तार तेरा कंडा थे पिता तू बथेरा टाइम अजय तू तेरा देते नहीं दिता आया टाइम खत्ती बोती मेरा दिल नहीं तार नहीं दिल नहीं तार इस वेले ऑन एयर सारी दुनिया थोड़ी पी दुनिया ती बतवा सकने लाली अल्लाह की राह सारी जिदा भी तबला तुबला मारियां दिन तर दिन तबूल तेरे हो जिदा दी भी है तबूल तर लो जी गल 15-20 साल हो गए असि 15-20 साल च नहीं हुए अज होने नहीं हुए कुछ नहीं हुआ Well, after so long, after a long, long span of time, मोहसिन साडे नाल मौजूद ने रोमा शहजादी सियालकोट तो ने हसन रजा फेरोजी ने मलिक अरसल ने आमना सैफ कराची तो ने लाहौर दा रांझा ने और मलिक अजहर तड़ल्ला पता नहीं है की ना है मलिक अजहर धड़ल्ला अल्लाह जाने पता नहीं है की हुन पता नहीं धड़ाला है पता नहीं की है अच्छा जो भी है चलो धड़ाला सही धड़ाला सही है ना तो चलो वेल जनाब असि थोड़ा साथ देंगे 10 बजे तक अफसल साहब सब सुनाओ किस तरह गुजरे पेंडेमिक दे दिन किस तरह गुजरे लॉकडाउन दे दिन ते आज ते मैं क्या माशाल्लाह बड़े सोहने गा सोखा जा ना मौसम दी वजह निकलिया बाहर से ते तुसी क्या जी टी शर्ट च आ जाओ मैं क्या मैं कोई इदा फब्या फब्या नहीं हैगा ते सादा जा फिर रहा अजकल आसिफ मसूद साहब गुजरातू ने साडे नाल ते रिजवान अहमद भी ने जनाब थैंक यू तो तू आख्या के इंजी आ जा मैं क्या फिर इंज ते इंज सही चंगे लग रहे हो बस ठीक हो गया अखबार च भी आ गया हुण प्यारे लग रहे हां पूरी दुनिया देख रही अच्छा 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 लो जी मेरे वालों और सहना वालों जी सारे सुनने वाले नु इस मतंजन दे विच सलाम है ते प्यार है सांझ दी सलामती है तुहाडी सारे दी सलामती और खैर मंगदे हैं जी
सारे लिए एक मोहब्बत भरिया निघा जिहा एहसास भी है। इस प्रोग्राम च असीं हसदे खेडदे रौनकां लाउने आ, जो मुंह आई गल ओह वी करने आ, कोई वाह पैंदे मामले मसलियां ते वी करी दी है, कोई संगीत प्रीत दीआं गल्लां वी हो जांदीआं ने। उत्तों इह कमली जिहड़ी है, तैनूं पता मैं यार दी कमलिया देखो, हुण इहनूं जल्ली खेडण लग पई, हुण इहने हाल खेडना फिर इसने तमाल खेडणी है, तो उस बाद जो भी खेडना इहने कमाल खेडणा। दसना कौन ने पर आ गए ने, इंज आउंदे ने जिवे लिशकां आउंदियां ने, किवें किरणां आउंदियां ने, जिवें सुख सौखे दिन आउंदे ने बंदे ते, किसे दे हालात ठीक नहीं होंदे, कहिंदा बड़े रंग आ रहे ने, इक रंग जा रहे ने, तुसीं आ रंग वेखो जनाब, असीं नहीं दसणा, दुनिया पवां साडे कोल पुछ पुछ मर जावे असीं की पे वेहने आ, असीं नहीं दस सकदे। तुसीं दसो तुहानूं की दिसदा पिआ? मैनूं की दिसदा पिआ? अज कल तैनूं की दिसदा? अज कल दा की मतलब है? मुंडा ना कहिंदा कि मैनूं रात नूं ना इस तरह दीजा दिस दया ने, नहीं इस तरह मेन पता लगा है, ते तू गल्लां भी कर दी है। खोल दे खोल दे, लंघी लंघी। अच्छा मैं गाना चला, हाँ, हाँ। ठहर जा कोई गल, एक मिनट गाना तो चला, गाने नहीं चलाई दे। क्यों? गाना देख के चला, बाहर मौसम तो देख, तुसी साह ले लो ना गाना चला के। साह मैं आखरी लेना, रहन दे तू, रहन दे तू, मेनू ए दस गाना केड़ा चलान लगी। मैं गाना चलान लगी पहले सुनिया मैं मजा। अच्छा माइक थले करना, होर थले होर थले, ए ले हुण दस, वो देखो ना कारीगर लोग हाय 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 हाय, एक गाने दे विच हाड़ा पै गया है ना, मज़ा रही था, नवा गाना है, हाँ, ठीक है, फिर हरा रंग, हाँ हरा रंग, ठीक है, सुनने गाना फिर वापस आने, किधर जाना, सुंदर मस्त, जी बिस्मिल्लाह, मैं है ना, मेरे नाल ने अफजल साहब, बड़े मुअद्दब जी होके बैठे हैं जी, तुसी भी मत तो अल्लाह दी राह बड़ी मेहरबानी, तुहाडे कोल होर कुछ सुनने वास्ते तो है नहीं, इहदा सवाब होना, हाँ जी हाँ जी, इहदा बड़ा सवाब है, तुहानूं जय दुनिया सत्तर आखर, तुसी सुन सर, हेलो जी, ठीक है, सानू नशा साढ़े सजना का, लोकानू तो
ਸਾਰਾ ਮੈਂ ਔਰ ਅਫਜ਼ਲ ਸਾਹਿਬ ਤੁਹਾਨੂੰ ਜੁਆਇਨ ਕਰਾਂਗੇ 9 ਵਜੇ ਦੀ ਬੁਲੇਟਿਨ ਤੋਂ ਬਾਅਦ ਤੁਸੀਂ ਜਾਣਾ ਕਿਧਰੇ ਨਾ ਸੁੰਦਰ ਵੋ ਮਸਤ ਐਫਐਮ 103 ਤੁਸੀਂ ਸੁਣ ਰਹੇ ਪ੍ਰੋਗਰਾਮ ਮੁਤੰਜਨ ਮੈਂ ਤੁਹਾਡੇ ਨਾਲ ਹਿਨਾ ਔਰ ਮੇਰੇ ਨਾਲ ਨਿਵਸ ਸਾਹਿਬ ਸਟੇ ਕਨੈਕਟਡ ਟੂ ਮਸਤ ਐਫਐਮ 103 ਵਿਲ ਬੀ ਸ਼ੋਰਲੀ ਬੈਕ ਟੂ ਜੁਆਇਨ ਯੂ ਥੈਂਕ ਯੂ
welcome back to Yanu and Bakhair Rag Litchin into Mustaf 103. This is Mutanjan with Hena and Azul Sahir. And Janab, Appa kar rahe hain galla bahut sari hain. And galla kuch hoon diyan, kuch roon diyan, kuch haas diyan. Allah. Kuch khaloon diyan, kuch bain diyan. ਇਹ ਤੇਰੀ ਆਵਾਜ਼ ਜਿਹੜੀ ਹੈ ਵਿੱਚ ਪੂਰੀ ਮੇਰੇ ਕੰਨ 'ਚ ਕਿਉਂ ਨਹੀਂ ਆ ਰਹੀ ਹਾਏ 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 ਇਹ ਕਿਸ ਕਿਸੀਆਂ ਗੱਲਾਂ ਜਨਾਬ ਇਹਨਾਂ ਨੇ ਛੇੜ ਦਿੱਤੀਆਂ ਨੇ ਇਹਨਾਂ ਕੋਲ ਬੜੀਆਂ ਗੱਲਾਂ ਨੇ ਔਰ ਇਹ ਮਤਲਬ ਜ਼ਿੰਦਗੀ 'ਚ ਆਈ ਹੀ ਗੱਲਾਂ ਵਾਸਤੇ ਹੈ ਨਹੀਂ ਕੋਈ ਗੱਲ ਨਹੀਂ ਇਹਦੇ ਪੈਸੇ ਲੱਭਦੇ ਨੇ ਮੈਨੂੰ ਪਤਾ ਕੋਈ ਗੱਲ ਇੰਨੀਆਂ ਇੰਨੀਆਂ ਗੱਲਾਂ ਕੀਤੀਆਂ ਨੇ ਤੇ ਲੋਕੀ ਅੱਗੋਂ ਇਹ ਵੀ ਕਹਿੰਦੇ ਨੇ ਉਹ ਕੋਈ ਗੱਲ ਕਰ और आवाज थले रखी कम आ रही मेरी आवाज हाँ मैं कह रही मैं पहले बोलिया पर नहीं मिली हां जी मैंने पता लगा कोई वाली कंपनी ने मशहूरी बात से कट हां जी शेरोज गुल ने जनाब साडे नाल और थैंक यू सो मच फॉर जॉइनिंग अस वेल जनाब उस्ताद असि दामन बारे गल भी करने पैसा और उस्ताद अफजल साहब बारे भी असि गल कर रहे सा और उस्ताद जी आजकल की काम हो रहा पोएट्री दे विच पोएट्री दे विच किदे वल्लों तोड़े वल्लों मेरे वल्लों हाँ मैं अजकल दोहे लिख रहे हैं जी आए हाय टू लाइनर जिन्हों कहंदे ने और दोड़ा भी कहंदे ने ओनू वैसे ते श्लोक भी कहंदे ने नो अबाउट इट बिकॉज़ दिस इज समथिंग रियली रियली गुड एंड दिस इज समथिंग दैट मस्ट बी अप्रिशिएबल और मस्ट बी अप्रिशिएटेड एज वेल बिकॉज़ पाकिस्तान दे विच तुहानू कोई बंदा इस तरह दा काम करदा जरा घट ही नजर आंदा और स्पेसिफिकली अ पर्सन हू इज आल्सो गिविंग हिज सर्विसेज टुवर्ड्स माइनॉरिटीज एंड अ पर्सन दैट इज really really closer to their heart and to our hearts as well so I am talking about none other than Guru Nanak Dev Ji oh aur janab mera apna bahut kam hai ਉਹਨਾਂ ਦੇ ਉੱਤੇ ਅਫਜ਼ਲ ਸਾਹਿਬ ਸਾਹਿਬ ਦਾ ਵੀ ਹੁਣ ਕੰਮ ਹੈ ਤੇ ਕਿਧਰੇ ਕਿਧਰੇ ਨਹੀਂ ਮੇਰਾ ਤੇ ਜਿਹੜੇ ਮੈਂ ਨਾਨਕ ਜੀ ਲਈ ਸ਼ਲੋਕ ਲਿਖੇ ਨੇ ਜਾਂ ਦੋਹੇ ਲਿਖੇ ਨੇ ਉਹ ਜਿਸ ਦੇ ਹੋਇਆ ਸੀ ਨਾ ਕਰਤਾਰਪੁਰ ਕੋਰੀਡੋਰ ਦਾ ਓਪਨਿੰਗ ਤੇ ਉੱਥੇ ਜਿਹੜਾ ਦੋ ਬਿਲਡਿੰਗਸ ਬਣੀਆਂ ਨੇ ਵੱਡੀਆਂ ਇੱਕ ਤੇ ਦਰਬਾਰ ਸਾਹਿਬ ਹੈ ਤੇ ਦੂਸਰੀ ਉਹਨਾਂ ਨੇ ਮਿਊਜ਼ੀਅਮ ਕਮ ਲਾਇਬ੍ਰੇਰੀ ਬਣਾਈ ਕਮ ਗੈਲਰੀ ਆਰਟ ਗੈਲਰੀ ਉੱਥੇ ਕੋਈ 10-15 ਕੁ ਮੇਰੇ ਜਿਹੜੇ ਦੋਹੇ ਨੇ ਉਹਨਾਂ ਦੀ ਕੈਲੀਗ੍ਰਾਫਿਕ ਆਰਟ ਗੁਰਮੁਖੀ ਔਰ ਸ਼ਾਹਮੁਖੀ ਜਿਹੜੀ ਸਾਡੇ ਵਾਲੀ ਪਰਸ਼ੀਅਨ ਹੈ ਉਹਦੇ ਵਿੱਚ ਉਹ ਆਰਟ ਹੋ ਕੇ ਜਮਸ਼ੇਦ ਕੈਸਰ ਸਾਹਿਬ ਨੇ ਆਰਟ ਕੀਤਾ ਪੇਂਟਿੰਗ ਉਹ ਕੈਲੀਗ੍ਰਾਫਿਕ ਗੁਰਮੁਖੀ ਜਿਹੀ ਸ਼ਾਹਮੁਖੀ ਚ ਉਹ ਉੱਥੇ ਐਗਜ਼ਿਬਿਟ ਹੋਇਆ ਔਰ ਕਾਫੀ ਉਸ ਹਵਾਲੇ ਨਾਲ ਖਬਰ ਔਰ ਗੱਲ ਦੂਜਿਆਂ ਤੱਕ ਪਹੁੰਚੀ ਯੂ ਆਰ ਅ ਜੈਮ ਮੈਨ ਜੈਮ ਨਹੀਂ ਮੇਰੀ ਆਪਣੀ ਮੇਰੀ ਆਪਣੀ ਇੱਕ ਕੁਦਰਤ ਵੱਲੋਂ ਕਹਿ ਲਓ ਕਿ ਡਿਊਟੀ ਹੈ ਜਿਸ ਤਰ੍ਹਾਂ ਕੁਦਰਤ ਕੰਮ ਲੈਂਦੀ ਹੈ ਨਾ ਹਰ ਬੰਦੇ ਕੋਲੋਂ ਕਿਸੇ ਆਰਟਿਸਟ ਕੋਲੋਂ ਕਿਸੇ ਸਾਇੰਟਿਸਟ ਕੋਲੋਂ ਕਿਸੇ ਪੋਇਟ ਕੋਲੋਂ ਜਾਂ ਕਿਸੇ ਸਿੰਗਰ ਕੋਲੋਂ ਉਹ ਹੁਣ ਸਟੱਫ ਬਣਾਏ ਨੇ ਰੰਗ ਬਣਾਏ ਹੋਏ ਨੇ ਉਹ ਉਹਨੇ ਹਰ ਰੰਗ ਬਣਾਇਆ ਹੋਇਆ ਤੇ ਕੰਡੇ ਵੀ ਨੇ ਕਿੱਕਰ ਵੀ ਨੇ ਪਿੱਪਲ ਵੀ ਨੇ ਬੋਰਡ ਵੀ ਨੇ ਠੀਕ ਹੈ ਤੇ ਉਹ ਹੈ ਕਿ ਹਰ ਦਾ ਹਰ ਰੰਗ ਨੇ ਆਪਣਾ ਆਪਣਾ ਐਕਸਪ੍ਰੈਸ਼ਨ ਦੇਣਾ ਆਪਣੀ ਆਪਣੀ ਐਨਰਜੀ ਵਰਤਾਣੀ ਹੈ ਮੇਰੀ ਸ਼ਾਇਦ ਇਹ ਡਿਊਟੀ ਹੈ ਤੇ ਮੈਂ ਉਹ ਔਰ ਅਫਜ਼ਲ ਸਾਹਿਰ ਸਾਹਿਬ ਨੇ ਆਪਣੀ ਡਿਊਟੀ ਜਨਾਬ ਇਸ ਤਰ੍ਹਾਂ ਨਿਭਾਈ ਹੈ ਔਰ ਮੈਂ ਆਪਣੀ ਡਿਊਟੀ ਇਹੀ ਮਾਈਨੋਰਿਟੀਜ਼ ਦੇ ਹਵਾਲੇ ਦੇ ਨਾਲ ਤਿੰਨ ਡਾਕੂਮੈਂਟਰੀਆਂ ਬਣਾ ਕੇ ਬਣਾਈ ਇੱਕ ਮੁਕਾਮ ਇੱਕ ਸੰਗਤ ਇੱਕ ਸਾਂਝ ਔਰ ਸੰਗਤ ਦੇ ਨਾਂ ਤੋਂ ਔਰ ਅਫਜ਼ਲ ਸਾਹਿਰ ਸਾਹਿਬ ਦਾ ਕੰਮ ਤੁਸੀਂ ਉੱਥੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀ ਦੇਖ ਸਕਦੇ ਹੋ ਉੱਥੇ ਮਿਊਜ਼ੀਅਮ ਜਾ ਕੇ ਵੀ ਦੇਖ ਸਕਦੇ ਹੋ ਅਫਜ਼ਲ ਸਾਹਿਰ ਸਾਹਿਬ ਦੀ ਕੋਈ ਮੁਕਾਮ ਨਹੀਂ ਜਾਂਦਾ ਮੈਂ ਜੋ ਕੁਝ ਬੋਲ ਰਹੀ ਹਾਂ ਪੈਸੇ ਬਾਅਦ ਚ ਲੈਣੇ ਨੇ ਅੱਛਾ ਤੇ ਹਾਂ ਨਹੀਂ ਉਹ ਜੋ ਬੋਲ ਰਹੀ ਹੈ ਇਹਦੇ ਪੈਸੇ ਜਿਹੜੇ ਨੇ ਇਹਦੀ ਸਜ਼ਾ ਵੀ ਬਣ ਸਕਦੀ ਨਹੀਂ ਆਈ ਐਮ ਜਸਟ ਟਾਕਿੰਗ ਅਬਾਊਟ ਇਟ ਬਿਕਾਜ਼ ਹੀ ਇਜ਼ ਦ ਪਰਸਨ ਦੈਟ ਮਸਟ ਬੀ ਐਪਰੀਸ਼ੀਏਟਿਡ ਦ ਹੋਲ ਥਿੰਗ ਇਜ਼ ਦੈਟ ਕਿ ਭਈਆ ਸਭ ਤੋਂ ਵੱਡਾ ਆਰਟ ਹੈ ਠੀਕ ਹੈ ਔਰ ਆਰਟ ਜੇ ਅੱਛਾ ਆਂਦਾ ਹੋਵੇ ਤੇ ਫਿਰ ਰੁਪਈਆ ਕਿਧਰ ਨਹੀਂ ਜਾਂਦਾ ਨਹੀਂ ਕੁਦਰਤ ਦਾ ਆਰਟ ਵੇਖੋ ਨਾ ਕਿੰਨਾ ਸੋਹਣਾ ਹੈ ਉਹੀ ਕਹਿ ਰਹੀ ਹਾਂ ਨਾ ਉਹੀ ਕਹਿ ਰਹੀ ਹਾਂ ਨਾ ਔਰ ਫਿਰ ਐਸੀ ਹਸਤੀ ਬਾਰੇ ਲਿਖਣਾ ਇਟਸੈਲਫ ਬਹੁਤ ਹੈਰਾਨੀ ਹੈ ਕਦੀ ਕਦੀ ਤੇ ਮੈਨੂੰ ਖੁਦ ਕੁਝ ਔਰਾ ਬਣਦਾ ਹੈ ਕੁਝ ਇਸ ਤਰ੍ਹਾਂ ਦੀ ਟਰਾਂਸ ਬਣਦੀ ਹਮੇਸ਼ਾ ਸਵੇਰੇ ਸਵੇਰੇ ਹੁੰਦਾ ਹੈ ਔਰ ਉਹ ਮੇਰੀ ਜਗਰਾਤਾ ਵੀ ਚੱਲ ਰਿਹਾ ਹੁੰਦਾ ਹੈ ਪਤਾ ਨਹੀਂ ਕਿਸ ਤਰ੍ਹਾਂ ਦਾ ਇੱਕ ਅਸਲ 'ਚ ਅੰਮਾ ਦੀ ਗੋਦੀ 'ਚ ਮੈਂ ਬੜਾ ਕੁਝ ਸੁਣਿਆ ਬਾਬਾ ਫਰੀਦ ਵੀ ਔਰ ਬਾਬਾ ਨਾਨਕ 'ਚ ਵੀ ਔਰ ਹੋਰ ਕਿੱਸਾ ਵੀ ਪੰਜਾਬੀ ਦਾ ਔਰ ਕਾਫੀ ਫੋਕ ਦੇ ਜਿਹੜੇ ਬਿਰਹਾ ਹਿਜਰ ਬਜੋਗ ਦੇ ਕੁੜੀਆਂ ਚਿੜੀਆਂ ਦੇ ਬੀਬੀਆਂ ਦੇ ਉਹ ਗੀਤ ਜਿਹੜੇ ਨੇ ਉਹ ਮੈਂ ਸੁਣੇ ਨੇ ਜੋ ਤ੍ਰਿੰਜਣਾ ਦੇ ਗੀਤ ਸਨ ਪਹਿਲੇ ਵੇਲੇ 'ਚ ਜਾਂ ਚਰਖਾ ਕੱਤਦੇ ਆਮੀ ਦੀ ਮੈਂ ਖੁਦ ਵੀ ਚਰਖਾ ਕੱਤਿਆ ਬਥੇਰਾ ਆਪਣੀ ਮਾਂ ਨਾਲ ਬੈਠ ਕੇ ਤੇ ਉਹ ਫਿਰ ਪੂਣੀਆਂ ਵੀ ਬਥੇਰੀਆਂ ਵੱਟੀਆਂ ਨੇ ਜੋ ਇਹ ਉਣਤੀ ਬੁਣਤੀ ਦੇ ਕੰਮ ਨੇ ਮੈਂ ਕੀਤੇ ਨੇ ਉਹ ਜਿਹੜਾ ਅੱਡਾ ਜਿਹੜਾ ਉਹ ਨਾਲਿਆਂ ਦਾ ਅੱਡਾ ਵੀ ਬੁਣ ਲੈਂਦਾ ਸੀ ਉਹ ਕੀ ਹੁੰਦਾ ਨਾਲਾ ਬੁਣੀ ਦਾ
ਨਾ ਤੇ ਉਹ ਫਿਰ ਜਿਸਲੇ ਉਹਨੂੰ ਅਸੀਂ ਉਹਦੀ ਤਾਣੀ ਬੁਣੀ ਦੀ ਨਾ ਉਹ ਥੱਲੇ ਕਿੱਲ ਠੋਕ ਕੇ ਤੇ ਮੰਜੀਆਂ ਵੀ ਆਉਣ ਲਈ ਦੀਆਂ ਸੀ ਕਲੀ ਗਲੀਚੇ ਵੀ ਮੈਂ ਆਉਣੇ ਆ ਜਿਹੜੇ ਕਲੀਨਾ ਤੇ ਫੰਦੇ ਨੀ ਲਾਈ ਦੇ ਉਹ ਵੀ 5 ਰੁਪਏ ਦਿਹਾੜੀ ਤੇ ਕੰਮ ਕੀਤਾ ਬੜੇ ਅਖਬਾਰਾਂ ਵੇਚੀਆਂ ਨੇ ਜੋ ਮਜ਼ਦੂਰੀਆਂ ਨਿੱਕੀਆਂ ਨਿੱਕੀਆਂ ਕੀਤੀਆਂ ਖੇਤਾਂ ਦੀਆਂ ਮਜ਼ਦੂਰੀਆਂ ਆਪਣੇ ਪਿਓ ਦੇ ਨਾਲ ਵੀ ਬੜਾ ਮਜ਼ਦੂਰੀਆਂ ਕੀਤੀਆਂ ਉਸਤਾਦ ਤੇ ਖੈਰ ਸਮਾਂ ਹੁੰਦਾ ਵਕਤ ਹੁੰਦਾ ਜ਼ਿੰਦਗੀ ਹੁੰਦੀ ਹਰ ਚੀਜ਼ ਦੇ ਅਗਰ ਤੁਹਾਡਾ ਧਿਆਨ ਹੋਵੇ ਸੱਚਾ ਤੇ ਹਰ ਸ਼ਾਇਰੀ ਤੁਹਾਨੂੰ ਹਰ ਰੰਗ ਹੀ ਹਰ ਚੀਜ਼ ਤੁਹਾਨੂੰ ਸਿਖਾ ਰਹੀ ਹੁੰਦੀ ਤੇ ਕੋਈ ਨਾ ਕੋਈ ਕਿਸੇ ਦੀ ਈਵਨ ਕੋਈ ਕਮਲ ਪੁਣਾ ਕੋਈ ਕਰ ਰਿਹਾ ਕੋਈ ਗਲਤ ਹੀ ਕਰ ਰਿਹਾ ਉਹ ਤੁਹਾਨੂੰ ਸਿਖਾ ਰਹੀ ਹੁੰਦੀ ਸੋ ਇਹ ਕਿ ਗਲਤ ਬੰਦਾ ਵੀ ਤੁਹਾਨੂੰ ਅਕਲ ਮਤ ਦੀ ਰਾਹ ਦੱਸ ਸਕਦਾ ਕਿ ਵੀ ਇਹੋ ਜਿਹਾ ਤੂੰ ਨਹੀਂ ਹੋਣਾ ਜਾਂ ਮੈਂ ਨਹੀਂ ਹੋਣਾ ਨਾ ਸੋ ਸਾਰਾ ਕੁਝ ਹੀ ਨਾਲ ਹੀ ਹੈ ਮੈਂ ਤੋ ਮੈਂ ਆਪਣੇ ਬਾਰੇ ਦੱਸਣ ਲੱਗ ਪਾਉਂ ਤੇ ਲੰਮੀਆਂ ਗੱਲਾਂ ਹੋ ਜਾਣੀਆਂ ਨੇ ਆਹ ਜਿਹੜੀ ਤੂੰ ਛੇੜੀ ਸੀ ਸ਼ਾਇਰੀ ਦੀ ਮੈਂ ਇੰਝ ਕਰਨਾ ਹੋਊਗੀ ਕਿ ਦੋਹੇ ਸੁਣਾ ਦੇਣਾ ਕਿ ਕੀਕਣ ਕੂੜ ਨਖੁੱਟਣਾ ਕੀਕਣ ਸੱਚ ਤਰੇ ਨਖੁੱਟਣਾ ਹੁੰਦਾ ਗਾਰਤ ਹੋਣਾ ਤਬਾਹ ਹੋਣਾ ਮੁੱਕਣਾ ਕੂੜ ਮੀਨ ਝੂਠ ਝੂਠ ਕੀਕਣ ਕੂੜ ਨਖੁੱਟਣਾ ਕੀਕਣ ਸੱਚ ਤਰੇ ਤੂੰ ਮੈਂ ਦੋਵੇਂ ਰਾਣੀਆਂ ਪਾਣੀ ਕੌਣ ਭਰੇ ਹਾਏ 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 ਤੂੰ ਮੈਂ ਦੋਵੇਂ ਰਾਣੀਆਂ ਪਾਣੀ ਕੌਣ ਭਰੇ ਤੇ ਨੇਰੀ ਖੁਦੀ ਗੁਮਾਨ ਦੀ ਨੈਣੀ ਰੇਤ ਭਰੇ ਤੇ ਅੰਦਰ ਚੜਿਆ ਸੋਕੜਾ ਬਾਹਰੋਂ ਬਾਗ ਹਰੇ ਨੇਰੀ ਖੁਦੀ ਗੁਮਾਨ ਦੀ ਨੈਣੀ ਰੇਤ ਭਰੇ ਅੰਦਰ ਚੜਿਆ ਸੋਕੜਾ ਬਾਹਰੋਂ ਬਾਗ ਹਰੇ ਤੇ ਹੁਣੇ ਹੁਣੇ ਹੈ ਜੀਵਣਾ ਹੁਣ ਦੀ ਹੁਣੇ ਸੰਭਾਲ ਲੰਘੇ ਹੱਥ ਨਾ ਆਉਂਦੇ ਚੱਖੜ ਪਾਣੀ ਕਾਲ ਕਾਲ ਮੀਨ ਵਕਤ ਸਮਾਂ ਜ਼ਮਾਨਾ ਹੁਣੇ ਹੁਣੇ ਹੈ ਜੀਵਣਾ ਹੁਣ ਦੀ ਹੁਣੇ ਸੰਭਾਲ ਲੰਘੇ ਹੱਥ ਨਾ ਆਉਂਦੇ ਚੱਖੜ ਪਾਣੀ ਕਾਲ ਚੱਖੜ ਤੂਫਾਨ ਨੇਰੀਆਂ ਜਿਹੜੀਆਂ ਝੱਖੜ ਨੀ ਵਗਦਾ ਹੋਇਆ ਅੱਜ ਸ਼ਾਮ ਦਾ ਇਹੀ ਝੱਖੜ ਹੀ ਚੱਲਣ ਡਿਆ ਸੀ ਇਹ ਲੰਘਿਆ ਹੋਇਆ ਹੱਥ ਨਹੀਂ ਆਉਂਦਾ ਪਾਣੀ ਵੀ ਲੰਘਿਆ ਹੋਇਆ ਵਗਦਾ ਉਹ ਹੱਥ ਨਹੀਂ ਆਉਂਦਾ ਔਰ ਵਕਤ ਵੀ ਨਹੀਂ ਆਉਂਦਾ ਕਹਿੰਦਾ ਕਿ ਜ਼ਿੰਦਗੀ ਨੌ ਐਂਡ ਹੇਅਰ ਹੈ ਹੁਣੇ ਹੁਣੇ ਹੈ ਜੀਵਣਾ ਹੁਣ ਦੀ ਹੁਣੇ ਸੰਭਾਲ ਜੋ ਵੀ ਇਹ ਵਾਹ ਪੈਂਦਾ ਮਾਮਲਾ ਉਹਨੂੰ ਹੁਣੇ ਸੰਭਾਲ ਉਹਨੂੰ ਹੁਣੇ ਉਹਦੇ ਵਿੱਚ ਨਿਭ ਜਾ ਉਹਦੇ ਨਾਲ ਪੂਰਾ ਹੋ ਜਾ ਤੇ ਉਹਨੂੰ ਸੰਭਾਲ ਲੈ ਉਹਦੇ ਵਿੱਚ ਜੀ ਲੈ ਠੀਕ ਹੈ ਉਸ ਨੂੰ ਸੈਲੀਬ੍ਰੇਟ ਕਰ ਲੈ ਉਸ ਦੇ ਵਿੱਚ ਆਪਣੀ ਬਿਹਤਰੀਨ ਜਿਹੜੀ ਪੂਰੀ ਸਮਝ ਦੇ ਨਾਲ ਆਪਣੀ ਪੋਜੀਸ਼ਨ ਬਣਾ ਲੈ ਜੋ ਵੀ ਤੂੰ ਉਸ ਨੂੰ ਸਮੇਂ ਨੂੰ ਕੁਆਲਿਟੀ ਟਾਈਮ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਉਂਝ ਦਾ ਗੁਜ਼ਾਰ ਲੈ ਔਰ ਹਰ ਬੰਦਾ ਜੇ ਇੱਥੇ ਮੈਂ ਚਲੋ ਬਹੁਤਾ ਸਿਆਣਾ ਬਣ ਕੇ ਬਹਿ ਗਿਆ ਤੇ ਗੱਲਾਂ ਵੀ ਤੂੰ ਮੇਰੇ ਕੋਲ ਉਹੋ ਜਿਹੀਆਂ ਕਰਵਾਉਣ ਲੱਗ ਪਈ ਨੇ ਤੇ ਆਪਾਂ ਸ਼ੁਗਰ ਹੀ ਲਾਣਾ ਸੀ ਤੇ ਉਹ ਇੱਕ ਗੱਲ ਮੈਂ ਅਕਸਰ ਕਰਦਾ ਤੇ ਹੁਣ ਵੀ ਕਰ ਦਿੰਦਾ ਕਿਉਂਕਿ ਚੰਗੀ ਗੱਲ ਜਿੰਨੀ ਵਾਰ ਵਾਰ ਵੀ ਹੋਈ ਜਾਵੇ ਤੇ ਚੰਗੀ ਹੁੰਦੀ ਹੈ ਸ਼ਾਇਦ ਉਹਦੇ ਨਾਲ ਕਿਸੇ ਦਾ ਭਲਾ ਹੋ ਜਾਏ ਜਾਂ ਕਿਸੇ ਨੂੰ ਕੋਈ ਸੋਚ ਆ ਜਾਏ ਇਹ ਚੰਗੀ ਗੱਲ ਮੈਂ ਸਿਰਫ 43 ਸੈਕਿੰਡ ਤੋਂ ਬਾਅਦ ਕਰ ਲਾਂ ਠੀਕ ਹੈ ਐਸੀ ਚੰਗੀ ਗੱਲ ਜਨਾਬ ਕਿਧਰੇ ਜਾਣਾ ਨਾ ਚੰਗੀ ਗੱਲ ਹੁਣੇ ਤਾਂ ਆਪਣੇ ਵੱਲੋਂ ਆਪਣੇ ਵੱਲੋਂ ਬਸ ਅਸੀਂ ਹੁਣੇ ਆਏ ਇਨ ਹਵਾਵਾਂ ਕੇ ਦੋਸ਼ ਪਰ PM. This time check is brought to you by Hire Cooking, the new kitchen leader. Hire, inspired living. Listen up, data fans. It's time to reactivate your super 4G plans. अगर आपने अपनी जैज वाईफाई डिवाइस 3 महीने से इस्तेमाल नहीं की तो अभी *6363*8# डायल करें और पाएं फ्री 15 GB पूरे 7 दिन के लिए इसके अलावा हासिल करें वीकली 20 GB सिर्फ ₹300 के जैज लोड पर अगले 90 दिन तक सो व्हाट आर यू वेटिंग फॉर गेट बैक ऑन द फास्ट ट्रैक विद जैज सुपर 4G वाईफाई डिवाइसेस जैज दुनिया को बता दो FM 103 की आवाज इन हवाओं के दोष पर ਬੜੀ ਮੁਹੱਬਤ ਚ ਫੇਰ ਅਸੀਂ ਆ ਗਏ ਆ ਔਰ ਇਸ ਵੇਲੇ ਹਿਨਾ ਮੈਨੂੰ ਕਹਿੰਦੇ ਕਿ ਜੋੜੀ ਬੈਠੀ ਹੈ ਤੁਹਾਡੇ ਨਾਲ ਔਰ ਗੱਲ ਵੀ ਟੋਰੀ ਬੈਠੀ ਹੈ ਔਰ ਗੱਲ ਜਿਹੜੀ ਕਿ ਅਸੀਂ ਹੱਸੇ ਖੇਡੇ ਦਾ ਤੁਹਾਨੂੰ ਮੈਂ ਖੁਦ ਹੀ ਦੱਸ ਰਿਹਾ ਸੀ ਕਿ ਅਸੀਂ ਹੱਸਦੇ ਖੇਡਦੇ ਰੌਣਕਾਂ ਲਾਉਂਦੇ ਹਾਂ ਕੋਈ ਜੋ ਮੂੰਹ ਆਈ ਗੱਲ ਕਰਨੇ ਆ ਪਰ ਇਹ
ਇੱਕ ਵਕਤਾਂ ਵਾਲੀ ਇਹ ਐਸੀ ਕਿ ਇਹਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੀ ਗੱਲ ਤੋੜ ਦੇਣੀ। ਮੂੰਹ ਆਈ ਗੱਲ ਬਾਤ ਨਾ ਰਹਿੰਦੀ ਹੋ ਕੀ ਸੀ ਮੂੰਹ ਆਈ ਬਾਤ ਉਹ ਵੀ ਬੁੱਲੇ ਸ਼ਾਹ ਦਾ ਕਲਾਮ ਹਾਂ ਉਹ ਵੀ ਸੁਣਾਉਂਦੇ ਹਾਂ ਅੱਜ ਦੇ ਪ੍ਰੋਗਰਾਮ ਚ ਉਹ ਵੀ ਸੁਣਾ ਦਿਆਂਗੇ ਉਹ ਪਹਿਲੇ ਤੇ ਇਹ ਜਿਹੜੇ ਨਿੱਕੀ ਜਿਹੀ ਗੱਲ ਜਿਹੜੀ ਉਸ ਪਿਛਲੇ ਦੋਹੇ ਦੇ ਸੁਣਾਉਂਦਿਆਂ ਮੇਰੇ ਚੇਤੇ ਚ ਆਈ ਸੀ ਉਹਦੇ ਨਾਲ ਬਲਕਿ ਇੱਕ ਹੋਰ ਦੋਹਾ ਵੀ ਸੁਣਾਉਣਾ ਤੇ ਬਸ ਇਹਦੇ ਵਿੱਚ ਹੀ ਗੱਲ ਮੁਕਾ ਲੈਂਦੇ ਹਾਂ। ਉਹ ਦੂਜਾ ਦੋਹਾ ਇਹ ਵੇ ਕਿ ਸਿਰ ਤੇ ਪਈ ਹੈ ਯਾਤੜੀ ਲਾ ਇਸ਼ਕੇ ਦਾ ਟੋ ਮਤਲਬ ਜ਼ਿੰਦਗੀ ਸਾਡੇ ਸਿਰ ਤੇ ਪੈ ਗਈ ਅਸੀਂ ਜੀਣੀ ਹੈ ਜਿਸਲੇ ਕੋਈ ਸਿਰ ਤੇ ਪਈ ਜ਼ਿੰਦਗੀ ਜਿਸਲੇ ਸਿਰ ਤੇ ਪੈਂਦੀ ਹੈ ਜਿਸਲੇ ਤੁਹਾਡੇ ਤੇ ਕੋਈ ਭਾਰ ਬਣਾਉਂਦੀ ਹੈ ਜਿਸਲੇ ਤੁਹਾਡੇ ਹੋਣ ਨੂੰ ਔਖਾ ਕਰ ਦਿੰਦੀ ਹੈ ਤੇ ਕੀ ਕਹਿੰਦਾ ਲਾ ਇਸ਼ਕੇ ਦਾ ਟੋ ਉਹਨੂੰ ਇਸ਼ਕ ਦੇ ਨਾਲ ਇਸ਼ਕ ਉਹਦਾ ਸਬੱਬ ਬਣਾ ਕੇ ਉਹ ਤੇਰੇ ਸਿਰ ਤੋਂ ਟਲ ਜਾਏ ਉਹਦਾ ਟੋ ਇੱਕੋ ਹੀ ਹੈ ਜਿਹੜੀ ਸਿਰ ਤੇ ਪਈ ਦਾ ਹੱਲ ਇੱਕੋ ਹੀ ਹੈ ਕਿ ਤੁਸੀਂ ਇਸ਼ਕ ਨਾਲ ਜੀਣਾ ਸ਼ੁਰੂ ਇਸ਼ਕ ਹੋਣ ਦੀ ਖੂਬਸੂਰਤ ਹਾਲਤ ਹੈ ਔਰ ਇਸ਼ਕ ਜਿਹੜਾ ਸੱਚ ਦਾ ਰਾਹ ਆ ਠੀਕ ਹੈ ਨਾ ਖੁਸ਼ੀ ਦਾ ਰਾਹ ਆ ਰੂਹ ਦਾ ਦਿਲ ਦਾ ਰਾਹ ਆ ਤੇ ਭਲੇ ਔਰ ਖੈਰ ਦਾ ਰਾਹ ਆ ਤੇ ਇਸ਼ਕ ਨੂੰ ਢੋ ਬਣਾ ਲੈ ਸਬੱਬ ਬਣਾ ਲੈ ਸਿਰ ਤੇ ਪਈ ਨੂੰ ਟਾਲ ਲੈ ਕਾਹਦੇ ਨਾਲ ਟਲਣੀ ਉਹ ਪਿਆਰ ਨਾਲ ਟਲਣੀ ਕਿਸੇ ਨਫ਼ਰਤ ਕਰੋ ਦਾ ਜੋ ਮਰਜ਼ੀ ਉਹਨੂੰ ਪਿਆਰ ਨਾਲ ਤੂੰ ਟਾਲ ਲੈ ਸਿਰ ਤੇ ਪਈ ਹਯਾਤੜੀ ਲਾ ਇਸ਼ਕੇ ਦਾ ਟੋ ਭੰਨ ਵੇਲੇ ਦਾ ਵੇਲਣਾ ਫੇਰ ਨਹੀਂ ਹੁਣ ਹੋ ਸੋ ਜਿਹੜਾ ਵਕਤ ਦਾ ਵੇਲਣਾ ਅਸੀਂ ਵੇਲਦੇ ਰਹਿੰਦੇ ਹਰ ਵੇਲੇ ਜਿਵੇਂ ਅਸੀਂ ਵੇਲ ਵੇਲ ਕੇ ਤੇ ਕਹਿੰਦਾ ਕਿ ਵਕਤ ਦੇ ਰੌਲੇ ਚੋਂ ਵੀ ਪਾਸਟ ਐਂਡ ਫਿਊਚਰ ਦੇ ਵਿੱਚੋਂ ਵੀ ਨਿਕਲਾ ਇਹ ਵੇਲਣਾ ਪਾਉਂਦੇ ਫੇਰ ਨਹੀਂ ਪੈਂਡਿੰਗ ਨਹੀਂ ਕਰਨਾ ਹੁਣ ਹੋ ਇਸ ਮੌਜੂਦ ਪਲ ਵਿੱਚ ਹੋ ਕਿਉਂਕਿ ਜ਼ਿੰਦਗੀ ਹੋਰ ਹੈ ਹੀ ਕੁਛ ਨਹੀਂ ਸਵਾਏ ਮੌਜੂਦ ਪਲ ਤੋਂ ਪ੍ਰੈਜ਼ੈਂਟ ਹੈ ਕੋਈ ਹੁੰਦਾ ਹੀ ਨਹੀਂ ਕੋਈ ਪਾਸਟ ਨਹੀਂ ਕੋਈ ਫਿਊਚਰ ਨਹੀਂ ਅਸੀਂ ਇੱਕ ਲੰਘਦੇ ਪਏ ਹਾਂ ਠੀਕ ਹੈ ਨਾ ਸਮੇਂ ਦੇ ਵਿੱਚੋਂ ਤੇ ਜਿਹੜਾ ਅਸੀਂ 2 ਮਿੰਟ ਪਹਿਲੇ ਗੱਲ ਕੀਤੀ ਸੀ ਉਹ ਚੋਂ ਲੰਘ ਆਏ ਉਹਦੇ ਚ ਮੇਰੀਆਂ ਗੱਲਾਂ ਜੋ ਕਿਸੇ ਨੇ ਸੁਣਿਆ ਉਹਨਾਂ ਨੂੰ ਕੋਈ ਸਮਝ ਆ ਗਈ ਉਹਨਾਂ ਨੇ ਉਹਦੇ ਚੋਂ ਰਸ ਲੈ ਲਿਆ ਜਿਵੇਂ ਕੋਈ ਤਿਤਲੀ ਫੜੀ ਤੇ ਛੱਡ ਦਿੱਤੀ ਉਹਦੇ ਪੋਰਾਂ ਤੇ ਉਹਦੇ ਰੰਗ ਰਹਿ ਗਏ ਮੇਰੀਆਂ ਗੱਲਾਂ ਦੇ ਵੀ ਰੰਗ ਉਹਨਾਂ ਦੇ ਅਹਿਸਾਸ ਚ ਰਹਿ ਗਏ ਹੋਣਗੇ ਜੇ ਉਹਨਾਂ ਨੇ ਧਿਆਨ ਨਾਲ ਸੁਣੀਆਂ ਨੇ ਤੇ ਸੋ ਇਸ ਸਮੇਂ ਦੇ ਕੋਲੋਂ ਪਿਛਲੇ ਸਮੇਂ ਚ ਉਹ ਸਿੱਖ ਦੇ ਸਿਖਾਉਂਦੀ ਵਜੂਦ ਜਿਹੜਾ ਨਾ ਇਨਸਾਨ ਦਾ ਉਹ ਸਿੱਖ ਦਾ ਜਾਣਦਾ ਲੰਘ ਰਿਹਾ ਹੁੰਦਾ ਸੋ ਨਾਲ ਹੀ ਨਾਲ ਉਹ ਵੇਲਾ ਉਹ ਤੁਹਾਨੂੰ ਕੁਝ ਨਾ ਕੁਝ ਦੇ ਗਿਆ ਹੁੰਦਾ ਉਹ ਤੁਹਾਡੇ ਹੋਣ ਦਾ ਹਵਾਸ ਦਾ ਵਜੂਦ ਦਾ ਹਿੱਸਾ ਬਣ ਗਿਆ ਹੁੰਦਾ ਇਸ ਲਈ ਪਾਸਟ ਕੋਈ ਐਗਜ਼ਿਸਟ ਨਹੀਂ ਕਰਦਾ ਧੱਕੇ ਨਾਲ ਹੀ ਅਸੀਂ ਪਾ ਲੈਣੇ ਉਂਝ ਤੇ ਹਰ ਬਾਰੇ ਗੱਲ ਕਰ ਰਹੀ ਸਰ ਬਾਨੂ ਕੁਰਸੀਆ ਜੀ ਦੀ ਬੜੀ ਸੋਹਣੀ ਗੱਲ ਸਾਹਮਣੇ ਆਈ ਉਹਨਾਂ ਨੇ ਆਖਿਆ ਕਿ ਛੱਡ ਦਿਓ ਇਸ ਗੱਲ ਦੇ ਵਿੱਚ ਕਿ ਅਸੀਂ ਆਪਣੇ ਮਾਜ਼ੀ ਦੇ ਨਾਲ ਜੁੜੇ ਹਾਂ ਔਰ ਮਾਜ਼ੀ ਦੇ ਬਾਰੇ ਚ ਸੋਚ ਸੋਚ ਕੇ ਉਹ ਜ਼ਰੂਰ ਇੱਕ ਸਬਕ ਜ਼ਰੂਰ ਸੀਗਾ ਲੇਕਿਨ ਤੁਹਾਡੀ ਜ਼ਿੰਦਗੀ ਦੀ ਸਜ਼ਾ ਨਹੀਂ ਬਣਾ ਲੈਣਾ ਚਾਹੀਦਾ ਆਪਣੇ ਮਾਜ਼ੀ ਨੂੰ ਨਹੀਂ ਨਹੀਂ ਸਿੱਖ ਕੇ ਆਏ ਆ ਸਾਡੇ ਮਾਪੇ ਹਜ਼ਾਰਾਂ ਸਦੀਆਂ ਸਾਲਾਂ ਤੋਂ ਪਿਓ ਦਾਦੇ ਤੇ ਪਤਾ ਨਹੀਂ ਕਿਹਦੇ ਕੋਲੋਂ ਕੋਈ ਸਿੱਖ ਕੇ ਤੇ ਹੁਣ ਤੱਕ ਅਸੀਂ ਆ ਗਏ ਹਾਂ ਠੀਕ ਹੈ ਨਾ ਹੁਣ ਜਿਵੇਂ ਦੂਸਰੇ ਜਨੌਰ ਨੇ ਉਹ ਉਸੇ ਵੇਲੇ ਦੇ ਵਿੱਚ ਸਿੱਖ ਰਹੇ ਨੇ ਜਾਣ ਰਹੇ ਨੇ ਟੁੱਟ ਰਹੇ ਨੇ ਜੀ ਰਹੇ ਨੇ ਮਰ ਰਹੇ ਨੇ ਉਹਨਾਂ ਦਾ ਕੋਈ ਪਾਸਟ ਨਹੀਂ ਹੈ ਉਹਨਾਂ ਦਾ ਕੋਈ ਮੌਤ ਦਾ ਰੌਲਾ ਨਹੀਂ ਸਿਰਫ ਸਾਡਾ ਹੀ ਹੈ ਠੀਕ ਹੈ ਨਾ ਸਾਨੂੰ ਹੀ ਯੱਬ ਪਏ ਹੋਏ ਨੇ ਜ਼ਿੰਦਗੀ ਦੇ ਨੇ ਸਾਰੇ ਇਹ ਬਹੁਤ ਖੂਬਸੂਰਤ ਲਫ਼ਜ਼ ਹੈ ਇਹਦੇ ਬਾਰੇ ਹਸਨ ਨਗਨ ਦੀ ਲੋੜ ਨਹੀਂ ਹੈ ਇਹ ਬਹੁਤ ਮਤਲਬ ਬੜਾ ਪੂਰੇ ਖਿਲਾਰੇ ਨੂੰ ਇੱਕੋ ਹੀ ਲਫ਼ਜ਼ ਨੇ ਸਾਂਭ ਲਿਆ ਯੱਬ ਠੀਕ ਹੈ ਹਾਂ ਤੇ ਉਹ ਕਹਿੰਦਾ ਮੈਂ ਤਾਂ ਸਵੇਰ ਦਾ ਇੱਥੇ ਯੱਬਦਾ ਫਿਰਦਾ ਜ਼ਿੰਦਗੀ ਦੇ ਵਿੱਚ ਹੁਣ ਉਹ ਰਹਿ ਹੀ ਗਿਆ ਜੋ ਇੱਥੇ ਜਿਸ ਤਰ੍ਹਾਂ ਦੀ ਲਿਵਿੰਗ ਹੈ ਜਿਸ ਤਰ੍ਹਾਂ ਦੀ ਗੁਜ਼ਰਾਨ ਹੈ ਆਮ ਬੰਦੇ ਦੀ ਉਹਦੀ ਇਹੀ ਹਾਲਤ ਹੈ ਵਿਚਾਰੇ ਅੱਛਾ ਉਹ ਕਹਿੰਦਾ ਕਿ ਸਿਰ ਤੇ ਪਈ ਹੈ ਯਾਤੜੀ ਲਾ ਇਸ਼ਕੇ ਦਾ ਢੋ ਭੰਨ ਵੇਲੇ ਦਾ ਵੇਲਣਾ ਫੇਰ ਨਹੀਂ ਹੁਣ ਹੋ ਸੋ ਫੇਰ ਦੇ ਉੱਤੇ ਨਾ ਪਾਓ ਅਗਰ ਤੁਸੀਂ ਪੈਂਡਿੰਗ ਕਰ ਲਓ ਕੋਈ ਵੀ ਸ਼ੈ ਫਿਰ ਕਰ ਲਾਂਗਾ ਔਰ ਤੁਹਾਡੀ ਰੂਹ ਔਰ ਦਿਲ ਦਾ ਅਗਰ ਕੰਮ ਹੋਵੇ ਔਰ ਤੁਸੀਂ ਖੁਸ਼ੀ ਉਹਦੇ ਚ ਮਿਲ ਰਹੀ ਹੋਵੇ ਔਰ ਉਹ ਤੁਹਾਡੇ ਤੁਸੀਂ ਮਿੱਥਿਆ ਧਾਰਿਆ ਵੀ ਹੋਵੇ ਤੇ ਉਸ ਨੂੰ ਤੁਸੀਂ ਕੱਲ ਤੇ ਪਾ ਦਿਓ ਉਹੀ ਗੱਲ ਹੈ ਕਿ ਜੇ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਹਾਡੇ ਕੋਲ ਅੱਜ ਦਾ ਹੀ ਦਿਨ ਹੈ ਆਖਰੀ ਦਿਨ ਹੈ ਜਾਂ ਮੈਂ ਕਹਿ ਦਿਆਂ ਕਿ ਤੁਹਾਡੇ ਕੋਲ ਅਗਲੇ 10 ਘੰਟੇ ਨੇ ਸਿਰਫ
हे ना बीबी आखिर अगले 10 घंटे बाद तू नहीं होना या अफजल शायद मैं नहीं होना। 10 घंटे ने सिर्फ, मलकुल मौत ने इजराइल ने आगे कहता कि 10 घंटे बाद जनाब तुसी नहीं होना, मैं तेरी जान काढ लेनी। सही ते हुण देखो 10 घंटे किवें, ओ 5 घंटे किवें गुजर रहे, ओदे विच की होएगा, जेड़ा जेड़ा जरूरी जरूरी काम है वो असीं करांगे, वो बंदा करेगा, वो अपनी मां कोल जाएगा, अपनी महबूबा नूं मिलेगा, अपने आश महबूबा नूं मिलेगी, महबूब नूं मिलेगा कोई, या ओदे नाल जिंदगी दी कोई आखरी गल करेगी, कोई वसीयत होएगी, कोई जरूरी डाकूमेंट साइन करने होंगे, कोई प्रॉपर्टी का खरौला होगा, किसी नूं मारन को टुरिया तो ओदे कोलों माफी मांग लेगा, है ना कि भी यार मैं ते आप जा रहा हूं, मैनूं ते मेरा ते अपना वक्त आ गया। तो फिर ओदे च कई कुछ ओदे पछतावे भी आणगे, कई कुछ सोचेगा, जिहड़ियां कोई सीक्रेट्स चीजां ने ओह संभालेगा, फटाफट रोकेगा, उहनां नूं तलफ करेगा, है ना, वो सब जरूरी जरूरी उहनां दसां पंजां घंटिआं च करेगा। सही ते जे असीं जिंदगी नूं इसी तरह जी लिए कि हर दिन हर पल साडे कोल आखरी है, ते असीं कुछ भी पेंडिंग नहीं रखांगे, बिलकुल सही, हर वक्त नूं सोहना खूबसूरत सच्चाई मुहब्बत रस नाल तसीर नाल जिम्मेदारी नाल भरिया होया, बिलकुल सही, है ना, सजिया होया फबिया होया गुजारांगे। ओ कहिंदा है कि फेर नहीं हुण, ओ हुण दी हुणे संभाल, ऐ गल्लां सन दोहां दे विच इही झलक सी कि भी अपने वक्त नूं मौजूद पल नूं वजूद नूं मौजूद विच खुश रखो, खुश खुशी वंडो, जिवें कुदरत ਸਾਰਿਆਂ ਰੰਗਾਂ ਚ ਗੁਜ਼ਾਰਦੇ, ਤੇ ਤੁਸੀਂ ਅਗਰ ਪੇਨ ਦੇ ਵਿਚ ਵੀ ਹੋ ਤੇ ਉਹਨੂੰ ਵੀ ਖੁਸ਼ੀ ਨਾਲ ਲੰਘੋ, ਉਸ ਨੂੰ ਵੀ ਬਲੈਸਿੰਗ ਸਮਝੋ, ਤੁਸੀਂ ਵੇਖਣਾ ਕਿਸ ਤਰ੍ਹਾਂ ਦਾ ਮਜ਼ਾ ਆਉਂਦਾ, ਹਰ ਸ਼ੈ ਨੂੰ ਚੱਲਣ ਦੀ ਇੱਕ ਰਿਆਜ਼ਤ ਹੋ ਜਾਂਦੀ ਹੈ ਜ਼ਿੰਦਗੀ ਚ, ਤੇ ਉਹਦੇ ਨਾਲ ਫਿਰ ਤੁਹਾਨੂੰ ਉਹਦੇ ਬਾਰੇ ਅੰਡਰਸਟੈਂਡਿੰਗ ਵੀ ਹੋ ਜਾਂਦੀ, ਜਿਵੇਂ ਤੁਸੀਂ ਆਗਾਹ ਹੋ ਜਾਂਦੇ ਹੋ, ਜਾਣੂ ਹੋ ਜਾਂਦੇ ਹੋ, ਤੇ ਉਹ ਉਸ ਵੇਲੇ ਤੁਸੀਂ ਦੁਖੀ ਨਹੀਂ ਹੁੰਦੇ। ਅਣਜਾਣ ਬੰਦਾ ਦੁਖੀ ਹੁੰਦਾ, ਜਾਣੂ ਬੰਦਾ ਦੁਖੀ ਨਹੀਂ ਹੁੰਦਾ, ਜਾਣੂ ਬੰਦਾ ਤੇ ਮੌਤ ਦੇ ਨੂੰ ਵੀ ਸਮਝ ਲੈਂਦਾ, ਇਸ ਲਈ ਅਣਜਾਣ ਬੰਦੇ ਅਣਜਾਣ ਨਾ ਹੋਵੋ, ਜਾਣੂ ਹੋਵੋ ਆਪਣੇ ਹੋਣ ਦੇ, ਆਪਣੀ ਜ਼ਾਤ ਦੇ, ਜ਼ਿੰਦਗੀ ਦੇ, ਆਗਾਹੀ ਖੁਦ ਆਗਾਹੀ ਬਹੁਤ ਜ਼ਰੂਰੀ ਹੈ। ਸੋ ਅਣਜਾਣ ਬੰਦੇ ਦੁਖੀ ਹੁੰਦੇ ਨੇ, ਜਿਹੜਾ ਨੂੰ ਉਹਨਾਂ ਦੀ ਕਾਜ਼ ਐਂਡ ਇਫੈਕਟ ਨਹੀਂ ਸਮਝ ਆਉਂਦਾ, ਰੀਜ਼ਨ ਨਹੀਂ ਸਮਝ ਆਉਂਦੀ, ਰੈਸ਼ਨਲ ਨਹੀਂ ਹੁੰਦੇ। ਮੇਰਾ ਤਾਂ ਦਿਲ ਕਰ ਰਿਹਾ ਮੈਂ ਚੁੱਪ ਚੁੱਪ ਕਰਕੇ ਸੁਣਦੀ ਰਹਾਂ। ਉਹ ਕੀ ਸਾਹਿਰ ਸਾਹਿਬ ਅਫਜ਼ਲ ਸ਼ੇਰ ਇੱਕ ਲਿਖਿਆ ਉਹਨਾਂ ਨੇ ਕਿ ਦੁੱਖ ਮਿਲੇ ਅਣਜਾਣਿਆ ਪੈਰੋ ਪੈਰ ਤਰਾ, ਪੈਰ ਪੈਰ ਤੇ ਤਰਾ ਨਿਕਲਦਾ ਬੰਦਾ ਅਣਜਾਣ ਬੰਦੇ ਦਾ, ਤੇ ਹਾਸੇ ਖੇਡੇ ਜੀਵਣਾ ਰੱਬ ਸੱਚੇ ਦਾ ਰਾਹ। ਸੋ ਜਿਹੜਾ ਹਾਸੇ ਖੇਡੇ ਜੀ ਰਿਹਾ ਨਾ ਉਹ ਰੱਬ ਦੇ ਰਾਹ ਤੇ ਜੀ, ਜਿਵੇਂ ਮਾਸੂਮ ਜਿਹਾ ਕਿਲਕਾਰੀਆਂ ਮਾਰਦਾ ਬੱਚਾ ਹੁੰਦਾ, ਐ ਵੇ ਖੂਬਸੂਰਤ ਲਾ ਬਹੁਤ ਅੱਛੇ, ਖੁਸ਼ੀ ਹੋਈ। ਹੁਣ ਇਸ਼ਤਿਹਾਰ ਚਲਾਣਾ, ਗਾਣਾ ਚਲਾਣਾ, ਹੁਣ ਅਸੀਂ ਗਾਣਾ ਚਲਾਣਾ ਮੈਡਮ ਜੀ ਦੀ ਸੋਹਣੀ ਆਵਾਜ਼ ਦੇ ਵਿੱਚ। ਵਾਓ ਲਵ ਦਿਸ ਸੌਂਗ, ਮੈਂ ਵੇਖ ਲਿਆ ਜੀ।
चंचल हंसता हंसाता दिलों में महकता एहसास मस्त FM 103 कराची लाहौर मुल्तान फैसलाबाद. This is Master Ben 103. 9:30 PM. This time check is brought to you by Phoenix Laga aur bhul ja. Phoenix Laga aur bhul ja. Listen up, data fans. It's time to reactivate your super 4G plans. अगर आपने अपनी जैज वाईफाई डिवाइस 3 महीने से इस्तेमाल नहीं की तो अभी *6363*8# डायल करें और पाएं फ्री 15 GB पूरे 7 दिन के लिए. इसके अलावा हासिल करें वीकली 20 GB सिर्फ ₹300 के जैज लोड पर अगले 90 दिन तक. सो व्हाट आर यू वेटिंग फॉर, गेट बैक ऑन द फास्ट ट्रैक विद जैज सुपर 4G वाईफाई डिवाइसेस. जैज, दुनिया को बता दो. लेकिन सानू कॉल कर सकते हो 04-2-3-5-7-5-5-3-8-4 रابطے دا نمبر ہے اور بریک دے وچ کالاں آ رہی ہیں سن تو میں کہ ذرا بریک ذرا کال لینی ہے تے لے لو ہاں لینے کال اسی لینے لیکن تسی پہلے او سنا دیو جڑی اسی کہہ سی تھوڑی دیر پہلے اسی اپنے سنن والے نو آکھیا سی کہ اسی تانوں بلے شاہ دا कलाम सुनावा. वैसे एक कलाम गाया भी कई लोगों ने हल्का जा बैकग्राउंड कोई भी लभ के मुंह आई बात MOONH कहिंदे ने ते बड़ी गल है. बाबे बुल्ले होरां दे कलाम दे अंदर हर कलाम हर काफी जिहड़ी है कोई ना कोई डूंगी रमज अपने अंदर लुकोई बैठी है. असि बेध्याने बड़े असि अपने बड़िया अपने बुजुर्गां नू नहीं पढ़िया और असि हुण मनोरिटी ते मजोरिटी दीआं गल्लां करदे फिरदे आं. इहनां दे नेड़े बंदियाई ही सारा कुछ सी. इहदे विच कोई उच्चा नीवा छोटा वड्डा कोई नहीं सी. इह अगर असि नानक नू अगर गल करदे आं इहनां कह रहे सी कि मनोरिटी दे उत्ते मैं इहनां कीता तां पाकिस्तान दे विच घट लोक ने ना. लेकिन इह वंडी क्यों असि बनाई हुई है? असि शायरी शायरी आं इको जे बंदे आ और बंदे और शहरी वसदे ने इस देश च.
ਮਨੋਰਟੀ ਮੈਜੋਰਟੀ ਦਾ ਕੀ ਪੰਗਾ ਇਹਨਾਂ ਨੇ ਪਾਇਆ ਹੋਇਆ ਜਾਲੀ ਜਿਹਾ ਇਹ ਕੀ ਦੂਸਰਿਆਂ ਨੂੰ ਦੱਸਣਾ ਚਾਹੁੰਦੇ ਕਿ ਤੁਸੀਂ ਫਰਕ ਹੋ ਤੁਸੀਂ ਹੋਰ ਹੋ ਤੇ ਅਸੀਂ ਹੋਰ ਹਾਂ ਇਹ ਬੰਦੇ ਦੇ ਵਿੱਚ ਜਿਹੜੀ ਵੰਡੀ ਹੈ ਇਹਨੂੰ ਤੋੜਨ ਲਈ ਤੇ ਬਾਬੇ ਆਏ ਸਨ ਅਗਰ ਅਸੀਂ ਨਾਨਕ ਦੀ ਗੱਲ ਕਰੀਏ ਕੁਦਰਤ ਕੇ ਸਭ ਬੰਦੇ ਕਹਿੰਦਾ ਅਵਲ ਅੱਲਾ ਨੂਰ ਉਪਾਇਆ ਕਬੀਰ ਸਾਹਿਬ ਦੀ ਪਹਿਲਾ ਬੋਲ ਹੈ ਜਿਹੜਾ ਹਰ ਗ੍ਰੰਥ ਸਾਹਿਬ ਸ਼ੁਰੂ ਹੁੰਦਾ ਸਮਝੋ ਕਿ ਉਹਦੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਤੇ ਉਹਦੇ ਵਿਚ ਸਾਰਿਆਂ ਦਾ ਭਗਤਾਂ ਦਾ ਫਕੀਰਾਂ ਦਾ ਔਰ ਗੁਰੂਆਂ ਦਾ ਕਲਾਮ ਹੈ ਉਹਦੇ ਵਿਚ ਬਾਬਾ ਫਰੀਦ ਤੇ ਕਬੀਰ ਜੀ ਦਾ ਬੋਲ ਹੈ ਜੋ ਗੁਰਦੁਆਰਿਆਂ ਦੇ ਮੱਥੇ ਤੇ ਵੀ ਲਿਖਿਆ ਹੁੰਦਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ ਇਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਸੋ ਇਹ ਜਿਹੜੀ ਵੰਡ ਹੈ ਨਾ ਹੁਣ ਜਿਸ ਇਕ ਅੱਲਾ ਹੈ ਉਹਦਾ ਹੀ ਨੂਰ ਹੈ ਸਾਰਾ ਉਹਦਾ ਹੀ ਜ਼ਹੂਰ ਹੈ ਖੁਦਾ ਖੁਦ ਖੁਦਾਈ ਦੀ ਸ਼ਕਲ ਚ ਆ ਗਿਆ ਇੱਕ ਇੱਕ ਇਕਾਈ ਦੀ ਸ਼ਕਲ ਚ ਆ ਗਿਆ ਤੇ ਰੌਲਾ ਕਾਹਦਾ ਇਹ ਕਿਹੜੇ ਮਾਲਕ ਬਣ ਕੇ ਬਹਿ ਗਏ ਰੱਬ ਦੇ ਇਹ ਜਿਹੜੀ ਵੰਡੀ ਹੈ ਇਹ ਇਹੀ ਤੇ ਮੁਕਾਣੀ ਹੈ ਅਸੀਂ ਇਹਨੂੰ ਕਹਿੰਦੇ ਕਿ ਇਹ ਜੀ ਜੋ ਮਾਇਨੋਰਿਟੀਜ਼ ਹੈ ਇਨਕੇ ਰਾਈਟਸ ਹੈ ਕੋਈ ਮਾਇਨੋਰਿਟੀ ਵਾਲੀ ਸੋਚ ਹੀ ਇਹ ਸੋਚ ਹੀ ਗਲਤ ਹੈ ਆਰਟੀਕਲ ਬਣਾ ਲੈਣੇ ਨਾ ਕਿ ਅਸੀਂ ਬਹੁਤਿਆਂ ਤੇ ਥੋੜਿਆਂ ਦੇ ਆਰਟੀਕਲ ਨੇ ਕੀ ਨੇ ਇਹ ਕੌਣ ਹੈ ਬੰਦਿਆਂ ਦੇ ਨਹੀਂ ਹੈਗੇ ਆਰਟੀਕਲ ਬਣਾ ਸਕਦੇ ਕੋਈ ਇਨਸਾਨਾਂ ਵਾਲੇ ਕੋਈ ਕਾਨੂੰਨ ਔਰ ਅਸੂਲ ਜ਼ਾਬਤੇ ਨਹੀਂ ਬਣਾ ਸਕਦੇ ਕਿ ਸ਼ਹਿਰ ਚ ਜੋ ਅਗਰ ਕਾਇਦੇ ਆਜ਼ਮ ਦੀ 14-11 August 1947 ਵਾਲੀ ਤਕਰੀਰ ਅਗਰ ਇਹ ਫੜ ਲੈਣ ਬੰਨ ਲੈਣ ਆਪਣੇ ਪੱਲੇ ਤੇ ਇਹ ਮਾਇਨੋਰਿਟੀ ਵਾਲਾ ਵੀ ਰੌਲਾ ਮੁੱਕ ਜਾਏਗਾ ਠੀਕ ਨਾ ਉਹਨਾਂ ਨੇ ਮਾਇਨੋਰਿਟੀ ਦੇ ਤੇ ਪਹਿਲੇ ਮਿਨਿਸਟਰ ਬਣਾ ਛੱਡੇ ਸਨ ਉਹਨਾਂ ਦਾ ਤਾਂ ਪਹਿਲਾਂ ਅਸੀਂ ਅੱਜ ਮਰਜ਼ੀਆਂ ਦੇ ਨਾਲ ਪਤਾ ਨੀ ਕੀ ਕੁਝ ਕਰਨੇ ਆ ਕੀ ਉਹਨਾਂ ਤੇ ਗੱਲਾਂ ਕਰਦੇ ਆ ਉਹ ਪਹਿਲਾ ਸਾਡਾ ਜਿਹੜਾ ਵਜ਼ੀਰ ਖਾਰਜਾ ਸੀ ਉਹ ਇੱਕ ਮਿਰਜ਼ਾਈ ਸਨ ਇੱਕ ਮੁਸਲਮਾਨ ਇੱਕ ਹਿੰਦੂ ਜਿਹੜੇ ਨੇ ਵਜ਼ੀਰ ਕਾਨੂੰਨ ਬਣ ਜਾਂਦੇ ਨੇ ਇੱਕ ਕ੍ਰਿਸਚਨ ਜਿਹੜੇ ਨੇ ਉਹ ਜੱਜ ਬਣ ਜਾਂਦੇ ਨੇ ਉਹ ਬਾਬਾ ਜੀ ਜਿਹੜੇ ਸਨ ਬਾਬਾ ਕਾਇਦੇ ਆਜ਼ਮ ਮੁਹੰਮਦ ਅਲੀ ਜਨਾਹ ਉਹਨਾਂ ਦਾ ਜਿਹੜਾ ਜਿਹੜਾ ਹੈ ਸੀ ਕਹਿ ਲਓ ਕਿ ਸੋਚ ਇਸ ਮੁਲਕ ਦੇ ਸ਼ਹਿਰੀਆਂ ਬਾਰੇ ਇਸ ਮੁਲਕ ਦੇ ਬਸ਼ਿੰਦਿਆਂ ਬਾਰੇ ਉਹ ਤੇ ਕਹਿੰਦੇ ਸਨ ਬਰਾਬਰ ਨੇ ਸਾਰੇ ਬਰਾਬਰ ਦੇ ਸ਼ਹਿਰੀ ਹੈ ਮਜ਼ਹਬ ਹਰ ਬੰਦੇ ਦਾ ਜ਼ਾਤੀ ਮਾਮਲਾ ਹੈ ਔਰ ਇਹ ਤਕਰੀਰ ਇਹ ਗੱਲ 70 ਤੱਕ ਟੀਵੀ ਤੇ ਰੇਡੀਓ ਤੇ ਚਲਾਉਂਦੇ ਰਹੇ ਨੇ ਉਸ ਤੋਂ ਬਾਅਦ ਇਹਨਾਂ ਨੇ ਬੰਦ ਕਰ ਲਈਆਂ ਨੇ ਚਲੋ ਖੈਰ ਗੱਲਾਂ ਲੰਮੀਆਂ ਨੇ ਅਸੀਂ ਬਾਬੇ ਬੁੱਲੇ ਸ਼ਾਹ ਦੀ ਗੱਲ ਸੁਣਾਉਂਦੇ ਹਾਂ ਮੂੰਹ ਆਈ ਬਾਤ ਨਾ ਰਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਝੂਠ ਆਖਾਂ ਤਾਂ ਕੁਝ ਬਚਦਾ ਹੈ ਸੱਚ ਆਖਿਆ ਪਾਂਬੜ ਮੱਚਦਾ ਹੈ ਝੂਠ ਆਖਾਂ ਤੇ ਕੁਝ ਬਚਦਾ ਹੈ ਸੱਚ ਆਖਿਆ ਪਾਂਬੜ ਮੱਚਦਾ ਹੈ ਜੀ ਦੋਵਾਂ ਗੱਲਾਂ ਤੋਂ ਜੱਚਦਾ ਹੈ ਜੱਚ ਜੱਚ ਕੇ ਜੀਬਾ ਕਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਜਿਸ ਪਾਇਆ ਭੇਤ ਕਲੰਦਰ ਦਾ ਰਾਹ ਖੋਜਿਆ ਆਪਣੇ ਅੰਦਰ ਦਾ ਉਹ ਵਾਸੀ ਹੈ ਸੁਖ ਮੰਦਰ ਦਾ ਜਿੱਥੇ ਕੋਈ ਨਾ ਚੜ੍ਹਦੀ ਲੈਂਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਇੱਕ ਲਾਜ਼ਮ ਬਾਤ ਅਦਬ ਦੀ ਹੈ ਸਾਨੂੰ ਬਾਤ ਮਲੂਮੀ ਸਭ ਦੀ ਹੈ ਹਰ ਹਰ ਵਿੱਚ ਸੂਰਤ ਰੱਬ ਦੀ ਹਰ ਹਰ ਵਿੱਚ ਸੂਰਤ ਰੱਬ ਦੀ ਹੈ ਕਿਤੇ ਜ਼ਾਹਿਰ ਕਿਤੇ ਛੁਪੇਂਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ ਇੱਥੇ ਲੇਖਾ ਪਾਉ ਪਸਾਰਾ ਹੈ ਇਹਦਾ ਵੱਖਰਾ ਭੇਤ ਨਿਆਰਾ ਹੈ ਇੱਕ ਸੂਰਤ ਦਾ ਚਮਕਾਰਾ ਹੈ ਜਿਉਂ ਚਿਣਗ ਦਾਰੂ ਵਿੱਚ ਪੈਂਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਕਿਤੇ ਨਾਜ਼ ਅਦਾ ਦਿਖਲਾਈ ਦਾ ਕਿਤੇ ਹੋਰ ਅਸੂਲ ਮਿਲਾਈ ਦਾ ਕਿਤੇ ਆਸ਼ਕ ਬਣ ਬਣ ਆਈ ਦਾ ਕਿਤੇ ਜਾਨ ਜੁਦਾਈ ਸਹਿੰਦੀ ਹੈ ਮੂੰਹ ਆਈ ਬਾਤ ਨਾ ਰਹਿੰਦੀ ਜਦੋਂ ਜ਼ਾਹਰ ਹੋਏ ਜਦੋਂ ਜ਼ਾਹਿਰ ਹੋਏ ਨੂਰ ਹੋਰੀ
जल गए पहाड़ को तूर होरी तदों दार चढ़े मंसूर होरी वाह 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 उथे शेखी तेंडी ना मेंडी है मुंह आई बात ना रेंदी है जे जे जार करा असरार ताई जे जार करा असरार ताई सब भुल जावन तकरार ताई फिर मारन बुले यार ताई इथे मखफी गल सोहिंदी है मुंह आई बात ना रेंदी है असा पढ़िया इलम तहकीकी है असा पढ़िया इलम तहकीकी है उथे इको हर्फ हकीकी है होर झगड़ा सब वधीकी है में रौला पा पा बैंदी है मुंह आई बात न रेंदी है ऐ शाहे अकल तू आया कर सानू अदब अदाब सिखाया कर मैं झूठी नू समझाया कर जो मूरख मानू कहंदी है मुंह आई बात न रेंदी है इस आजज दा की हीला है रंग जर्द ते मुखड़ा पीला है जिथे आपे आप वसीला है उथे की अदालत कहंदी है मुंह आई बात न रेंदी है ते बुला शो असां थी वख नहीं बुला शो असां थी वख नहीं बुला मतलब रब साईं सज्जन महबूब बुला शो असां थी वख नहीं बिन शो थी दूजा कख नहीं पर वेखण वाली अख नहीं ताई जान पई ताई जान पई दुख सहंदी है पर वेखण वाली अख नहीं ताई जान पई दुख सहंदी है मुंह आई बात न रेंदी है मुंह आई बात न रेंदी है मुंह आई बात न रेंदी नी सयो असा नैना दे आखे लगे नी सयो असा नैना दे ना दे आखे लगे नैना दे आखे लगे नैना दे आखे लगे नी सैयो असा नैना दे आके लगे नी सयो असा नैना दे आके लगे
sarani dani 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 Well, जनाब जाने का वक्त भी अब करीब आ रहा है. इफ यू वांट टू बी पार्ट ऑफ दिस प्रोग्राम, बिकॉज अभी तक मैंने आप लोगों की कॉल्स को शामिल नहीं किया, सो यू कैन कॉल अस ऑन 0423 575 3 84 इज द नंबर इफ यू वांट टू से समथिंग अबाउट टुडेज प्रोग्राम, टुनाइट्स प्रोग्राम. सो यू मोर देन वेलकम. इफ यू वांट टू लिसन टू एनी ऑफ योर फेवरेट सॉन्ग्स, देन व्हाट आर यू वेटिंग फॉर? जस्ट कॉल अस एंड टेल अस दैट व्हाट यू वांट टू लिसन इन दिस सच In such a beautiful weather out there, and I hope so that कि आप लोग जहां पर भी होंगे enjoy कर रहे होंगे इस मौसम को और बिल्कुल हिफाजती बंद बांध कर enjoy कर रहे होंगे. Well, जनाब मैं और अफजल साहेब थोड़े नाल 10 बजे तक करवांगे और 15 मिनट रह गए ने और 15 मिनट असी जे कोई कॉल असी ले सके तो असी जरूर लवांगे 0423 575 5384 رابطے دا نمبر. فہد چودھری دا میسج ہے, بہت شکریہ جناب. سجاد ساحل بلوچ, تھینک یو سو مچ فار سینڈنگ یور لو. اینڈ شہباز ملک صاحب نے بہت سارے میسجز بھیجے نے فون دے بارے چ بھی انہوں نے آکھیا ہے. اور جناب پرشانت سہگل دلی تو کہہ رہے نے ماشاء اللہ, تھینک یو سو مچ پرشانت, بہت بہت شکریہ. گیو مائی لو ٹو پی کے انکل اینڈ اوشا آنٹی اینڈ پوجا دیدی ایز ویل. پورے سنٹبری تو گفتگو سناتی جی, جی ہاں لگ رہا کہ بہت پیارے جی نے, بہت پیارے بہت پیارے. اچھا جی سمجھ نہیں آتی لیکن میرا مائک کھلا ہے. ہاں جی تھوڑا نہیں مائک تھوڑا بند ہے میرا مائک. اچھا جی اور اس دے نال نال خاور مغل کہندے نے ماشاءاللہ گڈ ٹو سی یو میم ان پنجابی, ٹچ یو ار آلویز انسپریشن فار اس, تھینک یو سو مچ. اینڈ لاہور دا رانجا کہندے نے عشق بے پرواہ سنا دیو. اچھا جی سنانے ہیں, ٹھیک ہے. اور آلے حیدر دا بھی میسج پہلے میں شامل کیتا جناب, آمنہ دا بھی کیتا, چودھری سجاد گجر دا میسج ہے, تھینک یو سو مچ اور بہت بہت شکریہ. اور کچھ میسجز اتھے نے جڑے مینوں اتھے نظر نہیں آ رہے اور وہ مینوں سکرول ڈاؤن کرنا پینا ہے اتھوں, اور جڑے از واچنگ والے نہیں اتھے تھلے کرو گے تو پھر میسجز آ جان گے تے تھلے کرو میسج تھلے تھلے تھلے. ہاں جی دانیال سہیل دا میسج ہے, ٹھیک ہے. اور فرقان دا میسج ہے, پرشانت دا میسج ہے, فضلی واحد جی دا, نور الین خان نے, سڈ نال عبد الصبور نے, مظفر نے, تھینک یو سو مچ. اینڈ شمائلہ اکرم نے, اینڈ دس از شبیر احمد صاحب نے, بہت شکریہ جی. ناصر خان نے, رابیل علی نے, سڈ نال تھینک یو رابیل. ہاؤ آر یو محمد ابو بکر اینڈ اشفاق حسین, ہاؤ آر یو, کنگریچولیشن اینڈ اللہ خیر تے بیڑے پا. ہاں جی آج بلاول بھی نہیں ساڈے نال, آج آرام نال
ਇਹ ਤੇ ਹੋ ਨਹੀਂ ਸਕਦਾ ਕਿ ਹਜ਼ੂਰ ਸਾਹਿਬ ਸਟੂਡੀਓ ਦੇ ਵਿੱਚ ਹੁਣ ਤਾਂ ਕੁਝ ਹੋਵੇ ਨਾ ਅਲੀ ਜ਼ਫਰ ਨੇ ਥੈਂਕ ਯੂ ਸੋ ਮਚ ਐਂਡ ਤੁਸੀਂ ਰਹਿੰਦੇ ਹੋ ਮੈਂ ਆਪੇ ਸਕਰੋਲ ਡਾਊਨ ਕਰ ਲਾਂ ਮੈਂ ਵੇਖਾਂ ਇਹਦੇ ਚ ਹੁਣ ਆਵਾਜ਼ਾਂ ਵੀ ਆਉਂਦੀਆਂ ਕਿ ਨਹੀਂ ਸਕਰੋਲ ਡਾਊਨ ਹੋ ਗਿਆ ਜੇ ਇਧਰੋਂ ਆ ਰਹੀ ਆਵਾਜ਼ ਆ ਰਹੀ ਅੱਛਾ ਆ ਰਹੀ ਆ ਰਹੀ ਆ ਰਹੀ ਮੇਰੇ ਪੈਰ ਤੇ ਲੱਗੀ ਔਰ ਮੈਂ ਢੀਠ ਹੋ ਗਿਆ ਜੇ ਮੈਂ ਕਿਧਰੇ ਆਨ ਏਅਰ ਨਾ ਹੁੰਦਾ ਤੇ ਮੈਂ ਕਹਿੰਦਾ ਸੀ ਇੰਜ ਕਰਨਾ ਸੀ ਅਫਜ਼ਲ ਸਾਹਿਬ ਨੇ ਆਪਣੇ ਪਾਉਂ ਤੇ ਫੈਂਕਾ ਕਿਆ ਹੈ ਇਹ ਦੇਖੋ ਇੰਨਾ ਭਾਰਾ ਠੀਕ ਹੈ ਨਾ ਇਹ ਪੈਰ ਤੇ ਡਿੱਗਿਆ ਜੀ ਔਰ ਪੇਂਡੂ ਨਾ ਨਾ ਹੁੰਦਾ ਜੇ ਮੈਂ ਵੱਡੀਆਂ ਵੱਡੀਆਂ ਸੱਟਾਂ ਨਾ ਖਾਧੀਆਂ ਹੋਈਆਂ ਜ਼ਿੰਦਗੀ ਚ ਤੇ ਇੱਥੇ ਜਿਹੜਾ ਦੇਸੀ ਜਾਂ ਬਲੈਤੀ ਜਾਂ ਮੁੰਡਾ ਜਾਂ ਬਰੇਲ ਟੈਪ ਉਹ ਫਿਰ ਖਰਾਬ ਹੋ ਜਾਣਾ ਸੀ ਕੰਮ ਤੋਬਾ ਫਿਰ ਨਹੀਂ ਸੀ ਇਸ ਤਰ੍ਹਾਂ ਦੀ ਮੁਸੀਬਤ ਚੱਲ ਹੋਣੀ ਇਹ ਹੁਣ ਮੈਂ ਉਹ ਜਾਣ ਉੱਤੇ ਟਿਸ਼ੂ ਜਿਹਾ ਲਪੇਟ ਕੇ ਤੈਨੂੰ ਘੁੱਟ ਲਿਆ ਸੀ ਅੱਛਾ ਜਾਣ ਦਾ ਵੇਲਾ ਵੀ ਕੋਲ ਆ ਰਿਹਾ ਤੇ ਕੀ ਕਹਿਣਾ ਚਾਹੋਗੇ ਜ਼ਿੰਦਗੀ ਬਾਰੇ ਕੋਈ ਗੱਲ ਕਰਦੇ ਹੋ ਸੋਹਣੀ ਜੀ ਜ਼ਿੰਦਗੀ ਕੀ ਹੈ ਦੋ ਬਿਸਕੁਟ ਇੱਕ ਮਿੱਠਾ ਤੇ ਇੱਕ ਨਮਕੀਨ ਇੱਕ ਲੂਣਾ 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 ਨਮਕੀਨ ਅੱਲਾ ਦਿੱਤੇ ਲੂਣੇ ਵਾਲਾ ਲੂਣਾ ਬਸ ਇਹ ਦੋ ਬਿਸਕੁਟ ਨੇ ਨਫੀ ਇਸ ਬਾਤ ਦਾ ਪਾਣੀ ਮਿਲਿਆ ਹਾਂਜੀ ਬਸ ਧੁੱਪ ਛਾਂ ਹੀ ਹੈ ਦੁੱਖ ਸੁੱਖ ਹੈ ਅਫਜ਼ਲ ਸਾਹਿਬ ਨੇ ਸ਼ਾਇਰ ਹੋਏ ਨੇ ਕਹਿੰਦਾ ਜੀ ਮਰ ਕੇ ਮਿਲੇ ਹਯਾਤੀ ਜ਼ਿੰਦਗੀ ਮਿਲਦੀ ਮਰ ਕੇ ਹੀ ਹੈ ਤੇ ਜਿਹੜਾ ਬੰਦਾ ਜਿਉਂਦੀ ਜਾਣੇ ਕਿਧਰੇ ਮਾਰ ਮੂਰ ਕੇ ਆਪਣੇ ਆਪ ਨੂੰ ਸਵਾਰ ਲਵੇ ਨਾ ਤੇ ਉਹ ਉਹਨੂੰ ਸਮਝ ਆ ਜਾਂਦੀ ਇੱਕ ਤੇ ਬਾਕੀ ਹਾਲਾ ਲਾਲਾ ਲਾਈ ਹੈ ਸਾਰੀ ਚੰਗੀ ਗੱਲ ਨਹੀਂ ਹੈ ਤਸ਼ੱਦਦ ਵੱਧ ਗਿਆ ਨਹੀਂ ਇਸ ਤਰ੍ਹਾਂ ਦਾ ਇੰਪੋਜ਼ ਪੈਂਡੈਮਿਕ ਵੀ ਚੰਗੀ ਗੱਲ ਨਹੀਂ ਹੈ ਬੜਾ ਬੜਾ ਲੰਮੀ ਗੇਮ ਹੈ ਇਹ ਖੁੱਲ ਕੇ ਜਿਹੜੇ ਸਾਹਮਣੇ ਆਏਗੀ ਵੀ ਸਾਡੇ ਵਰਗੇ ਬੰਦਿਆਂ ਨੂੰ ਬਾਅਦ ਚ ਅਗਲੇ ਪੁੱਛਣਗੇ ਹੁਣ ਤੇ ਲੋਕੀ ਕਹਿਣਗੇ ਐਵੇਂ ਗੁਮਰਾਹ ਕਰਨ ਡੇ ਨੇ ਕਿ ਇਹ ਤੋਂ ਹਕੂਮਤ ਕੇ ਖਿਲਾਫ ਹੈ ਹਕੂਮਤ ਨੇ ਇਤਨੇ ਪੈਸੇ ਰੋੜੇ ਹੋਏ ਹੈ ਇਤਨੇ ਪੈਸੇ ਫੜੇ ਹੋਏ ਹੈ ਇਤਨੇ ਪੈਸੇ ਖਿਲਾਫ ਹੋ ਰਹੇ ਹੋਏ ਹੈ ਉਹ ਖੁਦ ਉਹਨਾਂ ਨੇ ਮਾਨਾ ਹੋਇਆ ਅਦਾਲਤੋਂ ਮੈਂ ਮਾਨਾ ਹੋਇਆ ਉਹਨਾਂ ਨੇ ਕਿਹਾ ਕਿ ਹਮਨੇ ਤੋ ਇਤਨੇ ਇਤਨੇ ਲੱਖ ਰੁਪਇਆ ਇੱਕ ਪੇਸ਼ੈਂਟ ਪੇ ਹਮ ਲਗਾ ਰਹੇ ਹੈ ਜੱਜ ਸਾਹਿਬ ਉਹਨਾਂ ਨੇ ਫੜੇ ਹੋਏ ਨੇ ਲਾਣੇ ਨੇ ਜਸਟੀਫਾਈ ਨੀ ਕਰਨੇ ਹੱਦ ਖਤਮ ਹੈ ਤੇ ਫਿਰ ਸਿਫਰ 4 2 3 5 7 5 5 3 8 4 0 4 3 5 75 53 85 ਈਦ ਮੁਬਾਰਕ ਜੀ ਹੈਲੋ ਭੈਣ ਮੈਂ ਨਾ ਹੀ ਸਭ ਟੂੰ ਮੈਂ ਨਾ ਹੀ ਸਭ ਤੂੰ ਕੁਛ ਨੀ ਥੱਲੇ ਇੱਥੇ ਰੱਖ ਦੇ ਯਾਰ ਇੱਥੇ ਧੁੱਪੇ ਰੱਖ ਦੇ ਤੂੰ ਆਇਆ ਏਡਾ ਦੇਖ ਲੈ ਵਿੱਚ ਹਿਸਾਬ ਲਾ ਕੁਰਸੀ ਤੇ ਰੱਖ ਦੇ ਛੱਡ ਤੇ ਲੈ ਜਾ 5 7 5 5 3 8 4 ਅੱਛਾ ਲੈ ਮੀ ਚੈੱਕ ਹੂਜ਼ ਨੈਕਸਟ ਕਾਲਰ ਅਸਲਾਮ ਅਲੈਕੁਮ ਕਿੰਨੇ ਡਾਲੇ ਨਿਕਲੇ ਨੇ ਅੱਜ
जेडी भी गल करनी है ओही कर दियो कंपनी दी मशहूरी रहन देनी है अपना नाम दसो अपना नाम मैं ओ रहन दो फैक्ट्री फैक्ट्री वाले ने कहा कि सारा नाम जरूर लेना फॉरन खाते लिखना उस्मान जी बिस्मिल्ला अज दियां गल्लां साडियां तुसीं सुनियां ते तुसीं सानूं फोन कीता तुहाडे दिल च की गल है केदी गजल जी कोई भी अच्छी गजल होनी चाहिए अच्छी गजल सुनी कोई नहीं जे एक अद्धी सुनी तो सानू दसो असि पता लगे हो सकता उस तू अच्छी सुना दईए पहले दसो कोई ऐसी कोई गजल तारे जेहन च होवे जेहड़ी तुसी पहले जिंदगी च सुन चुके होवो और तानू जदो गजल दा पता लगा कि ये गजल होती है और ये अच्छी गजल होती है तो सानू दसो कुछ अज यादा तेरिया आउंदिया ने गजल है अच्छा जी अच्छा वतना ते आजा ढोलना है ना पहले यादा तेरिया आउंदिया ने फिर वतना ते आजा ढोलना ते इनू तुसी कह रहे हो गजल और उतो कहंदे सानू अच्छी जी सुना दे होर पहले तुसी ऐ सुनी हुई है चलो उस्मान साहब कोई ऐसा मसला नहीं कर दे क्यों तुसी मैं लैबोरेटरी दे विच असिस्टेंट है कादे जी लैबोरेटरी च ब्लड लैबोरेटरी च ओ यार कोरोना कोरोना दी किट किने सारा नठ गया मेनू पता सी कि उन्हें नठ जाना बार नहीं है वैसे इना पर देखो तो सही लोगा ने कि इलम नाल किताब नाल लफ्ज दा गजल या गीत या काफी या ओदे फर्क नू खत्म कर दिता है ओदा भी वंड दा भी कोई पता नहीं है किताब दे नाल लफ्ज दे नाल ਸਾਡੀ ਕੋਈ ਏਡੀ ਜੁੜਤ ਨਹੀਂ ਹੈ ਤੇ ਹੈਰਾਨੀ ਵੀ ਹੁੰਦੀ ਹੈ ਪਰੇਸ਼ਾਨੀ ਵੀ ਹੁੰਦੀ ਹੈ ਜਿਸ ਵੇਲੇ ਅਸੀਂ ਪੜ੍ਹਦੇ ਸੀ ਤੇ ਬੱਚਿਆਂ ਨੇ ਨਾ ਬੱਚੇ ਜਿਹੜੇ ਨੇ ਨਾ ਮੈਟ੍ਰਿਕ ਦੇ ਵਿੱਚ ਉਹਨਾਂ ਨੂੰ ਇੱਕੋ ਲਾਈਨ ਸਿਖਾਈ ਹੁੰਦੀ ਸੀ ਇਸ ਸ਼ੇਰ ਮੇ ਸ਼ਾਇਰ ਕਹਿਤਾ ਹੈ ਕਿ ਤੇ ਅਸੀਂ ਵੀ ਹਰ ਚੀਜ਼ ਨੂੰ ਜਿਹੜਾ ਨਾ ਨਜ਼ਮ ਕਹਿ ਕੇ ਅਸੀਂ ਖਤਮ ਕਰ ਦੇਣੀ ਹੁੰਦੀ ਗੱਲ ਗਜ਼ਲ ਵੀ ਕਹਿ ਕੇ ਨਜ਼ਮ ਵੀ ਜੋ ਦਿਲ ਕਹਿ ਦਿੱਤਾ ਅੱਛਾ ਜਨਾਬ ਹੁਣ ਜਾਣ ਦਾ ਵੇਲਾ ਕੋਲ ਹੈ ਤੇ ਇਨਸ਼ਾਅੱਲਾ ਹੁਣ ਤੁਹਾਡੇ ਕੋਲ ਲਈਏ ਇਜਾਜ਼ਤਾਂ ਜ਼ਿੰਦਗੀ ਰਹੀ ਤੇ ਮੈਂ ਤੇ ਅਫਜ਼ਲ ਸਾਹਿਬ ਸਾਹਿਬ ਅਗਲੇ ਹਫ਼ਤੇ 8 to 10 ਵਜੇ ਫਿਰ ਤੁਹਾਡੀ ਖਿਦਮਤ ਚ ਹਾਜ਼ਰ ਹੋਵਾਂਗੇ ਕੁਝ ਨਵੀਆਂ ਸ਼ਾਇਰੀਆਂ ਲੈ ਕੇ ਕੁਝ ਨਵੇਂ ਪ੍ਰਾਹੁਣੇ ਲੈ ਕੇ ਕੁਝ ਨਵੀਆਂ ਗੱਲਾਂ ਬਾਤਾਂ ਲੈ ਕੇ ਤੇ ਜਾਣ ਤੋਂ ਪਹਿਲੇ ਜਾਂਦਿਆਂ ਜਾਂਦਿਆਂ ਇਹੀ ਹੈ ਕਿ ਆਪਣਾ ਰੱਖੋ ਖਿਆਲ ਸਾਡੀਆਂ ਮੁਹੱਬਤਾਂ ਤੁਹਾਡੇ ਸਾਰਿਆਂ ਦੇ ਨਾਲ ਤੇ ਇਹ ਹੁਣ ਕੋਰੋਨਾ ਢਲਦਾ ਪਿਆ ਜੇ ਇਨਸ਼ਾਅੱਲਾ ਠੀਕ ਹੈ ਨਾ ਹੁਣ ਬਾਹਰ ਨਿਕਲ ਆਓ ਜ਼ਿੰਦਗੀ ਦੇ ਵਿੱਚ ਆ ਮਾੜਾ ਮੋਟਾ ਜਿਹੜਾ ਉਹਨਾਂ ਨੇ ਕਿਹਾ ਸਾਈਆਂ ਨੇ ਉਹ ਖਿਆਲ ਰੱਖ ਲੈਣਾ ਭਾਵੇਂ ਉਹ ਆਪ ਨੀ ਰੱਖਦੇ ਤੁਸੀਂ ਰੱਖ ਲੈਣਾ ਠੀਕ ਹੈ ਨਾ ਕਿਉਂਕਿ ਬਰਕਤ ਪੈਣੀ ਨੀ ਨਾ ਫਿਰ ਕੌਮ ਦੇ ਵਿੱਚ ਮਿਲਾਂਗੇ ਹਵਾਲੇ ਰੱਬ ਦੇ ਲਓ ਜੀ ਅਸੀਂ ਜਾਣੇ ਪਏ ਆ ਫਿਰ ਆਵਾਂਗੇ ਲਓ ਯਾਰ ਹਵਾਲੇ ਰੱਬ ਦੇ ਮੇਲੇ ਚਾਰ ਦਿਨਾਂ ਦੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫਿਰ ਮਿਲਾਂਗੇ ਰੱਬ ਰੱਖਾ